दस किस गल दियां खुशियां ते कादा रोना है, दस किस गल दियां खुशियां ते कादा रोना है, जो मालक दी मर्जी ओही तां होना है। एक्टिंग का जो मेन कीड़ा कितों बॉम्बे जाने वाला, एक बंद तो आए बंद मैं मिलया नहीं। अच्छा, एक बार जिम च हूँ, मेरा बहुत प्यार करता बिंदा हूँ मुंडा, वो रिश्तेदारी भी संगरूर, मैं मूवी जानता से पटियाले जिम के एक्सरसाइज कर लगे, उ बिंदा नाल मेरी नेड़ता हो गई प्यार। चेहरिया ते लालियां ने अखा च सुरूर, चेहरिया ते लालियां ने अखा च सुरूर, करदे आ माण नहीं करीदा गरूर, साडा नी कसूर साडा नी कसूर, साडा शहर संगरूर, साडा नी कसूर साडा जिला संगरूर। ते दिल जिदा टुटन वाली गल हो गई, सारे नाल ही हुंदा, अपने नाल भी होया, एक वारी नहीं कई वारी टुटिया। होर गल पता लगे, कहिंदे संजय दत्त नाल बड़ा प्यार है तुहाडा। संजय नहीं प्यार वाली तो नहीं, हाँ तुम फिल्म की थी सन ऑफ सरदार, प्यार वाली तो नहीं, बहुत बड़े बहुत मैटर करता भाई जी, जिन्हें जिन्हें दिवालियां देखिया ने, है ना, जे तुम 40 दे हो तो तुम 40 देखिया ने, जे वीर कोई होर अपना 15 दा तो उन्हें 15 देखिया, 15 देखिया, थोड़े वाली गल हो 40 दिवालियां देखण तो बाद फिर मतलब 20। पंजाबी टेशन नाल जुड़े हो तो मैं जस्सी बड़ैज, दोस्तों बहुत खास मुलाकात थोड़े नाल लैके आए हाँ। कहिंदे हुंदे चर्चे बड़ी दूर साडा शहर संगरूर, करी गूगल ते सर्चा मुंडा कहिंदा मशहूर, साडे नाल भाई रवि देओल जी मौजूद ने भाई। सत श्री अकाल जी। सत श्री अकाल वीरे, किदां भाई, ठीक ठाक हो जी? हां ठीक ठाक। सो बड़ी जणा कहिंदे कि अज दो संगरूर वाले गभरू इकट्ठे बैठे आ, संगरूर वाले इकट्ठे हो गए, चढ़ाई वैसे संगरूर दी, सच्ची कहिंदे ने कि इसे गल दा गुरू साडा शहर संगरूर, शहर संगरूर। सो भाई किवें दा चल रिहा, किवें दी फीलिंग है, किवें दा माहौल आ? मैं जे जिक्र करां तां 10 साल पहला तुहाडा गीत आउंदा बड़ी हिट लगातार, बैली भी आउंदा गीत, थोड़ा शहर संगरूर भी आउंदा, हिट गीत रहे नेगे। हां जी, ते जिहड़ा फिर फासला तुसीं लंबे टाइम बाद हुण आउणा, इह की कारण रहिंदा कि इन्ना फासला पैंदा? पहला तां वीर जी सारे स्रोतियां नूं सुणदियां नूं वाहिगुरू जी खालसा वाहिगुरू जी वधे, सत श्री अकाल। ते हुण वीरे दा क्वेश्चन, हां ते इह ब्रदर इदां होगी गल वी, कुछ साल कुछ हुंदा जिद्दां ना, हरेक दा कोई पास्ट हुंदा, अपना कुछ पास्ट सीगा जिहदे च थोड़ा उलझे रहे 8-10 साल, ब्रेक लग के ज़्यादा, पहले ऐं कह लो भी इम्तिहान दा बिल्कुल बिल्कुल टाइम सीगा, है ना, बस उस चीज़ करके जां कह लो भी हले तपना सी भी शायद होर चीज़ां सीखनियां सी, मालक ने सिखाउणियां सी, तां उन्हां चीज़ां करके बस थोड़ा जिहा कुछ लाइफ दे विच इदां दीआं चीज़ां होईआं जिन्हां करके लंबा ब्रेक पै गिआ, पर इह लंबा हुण अग्गे तों नहीं तुहानूं देण नूं मिलूगा, बैक टू बैक चल रहेगा, हाँ हुण अग्गे कंटिन्यू चलूगा। अच्छा मेरे ना दो लाइनां चाहुंदे नी सरताज साहिब जी, कहिंदे बड़ियां लंबियां राहां ने सतिंदर तों सरताज दीआं, क्या बात जी। मैं थोड़े नाल चीज़ जोड़ां कि किन्नी क लंबी राह रवि तों रवि देओल तक जिहड़ा सफ़र आ उह किन्ना करिआ, किवें तुसीं गायकी दी लाइन चाहुंदे होंगे, किवें इह गल दी चेतक लगदी आ तुहानूं? ਇਹ ਵੀਰੇ ਜਿੱਦਾਂ ਬੋਕਸਿੰਗ ਦੀ ਗੇਮ ਕਰਦੇ ਸੀ ਜੀ, ਹਾਂ ਮੈਂ ਵੀ ਕਹਿੰਦੇ ਇੱਕ ਬੋਕਸਰ, ਉਹ ਕਿਵੇਂ ਤਾਲਮੇਲ ਜਾਂ ਕਿਵੇਂ ਫਿੱਟ ਬਹਿ ਗਿਆ? ਇੱਕ ਨਾ ਸੰਗਰੂਰ ਦੀ ਬਾਈ ਜੀ ਕੁਦਰਤੀ ਊਈਂ ਗੱਲ ਰਹੀ ਆ ਵੀ ਸੰਗਰੂਰ ਦੇ ਹਰੇਕ ਬੈਚ ਦੇ ਵਿੱਚੋਂ ਇੱਕ ਸਿੰਗਰ ਵਧੀਆ ਹੁੰਦਾ ਹੀ ਹੁੰਦਾ ਸੀ, ਹਾਂ ਸਾਡੇ ਤੋਂ ਪਹਿਲਾਂ ਸਾਡੇ ਸੀਨੀਅਰ ਹੁੰਦੇ ਸੀ ਜਗਿੰਦਰ ਭਾਅ ਜੀ ਪੰਜਾਬ ਪੁਲਿਸ ਨੇ, ਉਹ ਅਤੇ ਹੁਣ ਮੇਰੇ ਖਿਆਲ 'ਚ ਇੰਸਪੈਕਟਰ ਬਣ ਚੁੱਕੇ ਨੇ ਭਾਅ ਜੀ, ਉਹ ਬਹੁਤ ਵਧੀਆ ਗਾਉਂਦੇ, ਉਹਨਾਂ ਤੋਂ ਪਹਿਲਾਂ ਸਾਡੇ ਅਸੀਂ ਚਾਚਾ ਜੀ ਕਹਿੰਦੇ ਸੀ ਮਨਿੰਦਰ ਭਾਅ ਜੀ ਮਨਿੰਦਰ ਮਾਹੀ, ਅਤੇ ਜਿਨ੍ਹਾਂ ਦੇ ਬੜੇ ਹਿੱਟ ਗਾਣੇ ਵੀ ਆਏ, ਮਤਲਬ ਬਹੁਤ ਚੱਲੇ ਉਹਨਾਂ ਨੇ ਬਾਲੀਵੁੱਡ 'ਚ ਵੀ, ਉਹਨਾਂ ਨੇ ਪਰਫੋਰਮ ਕੀਤਾ, ਤੇ ਤੁਸੀਂ ਲਾ ਲਓ ਵੀ ਉਸ ਟਾਈਮ ਦਾ ਪਤਾ ਨਹੀਂ ਸੀ ਲੱਗਦਾ, ਅੱਜ ਲੱਗਦਾ ਵੀ ਉਹਨਾਂ ਤੋਂ ਤੁਹਾਡੇ ਬੈਚ 'ਚ ਸ਼ਾਇਦ ਮੈਂ ਸੀਗਾ, ਹੋ ਗਿਆ ਮੈਨੂੰ ਗਾਉਣ ਦਾ ਸ਼ੁਰੂ ਤੋਂ ਹੀ ਸਕੂਲ ਟਾਈਮ ਤੋਂ ਹੀ ਵੀ ਫਿਲਮਾਂ ਦੇ ਗਾਣੇ ਗੁਣੇ ਜਾਊਂ, ਮਾੜਾ ਮੋਟਾ ਪੰਜਾਬੀ ਗਾਣੇ ਜਿਹੜੇ ਆਪਣੇ ਚੱਲਦੇ ਹੁੰਦੇ ਉਹ ਗਾਉਂਦੇ ਰਹਿਣਾ, ਹੈ ਨਾ, ਉੱਥੋਂ ਗਰਾਊਂਡ 'ਚ ਥੋੜ੍ਹੀ ਐਪਰੀਸ਼ੀਏਸ਼ਨ ਮਿਲਣ ਲੱਗ ਗਈ, ਜਿੱਦਾਂ ਸਕੂਲ 'ਚ ਵੀ ਹੁੰਦਾ ਵੀ ਖੜਾ ਹੋ ਜਾ ਗਾਣਾ ਸੁਣਾ ਲਿਓ, ਉਹੀ ਚੀਜ਼ਾਂ ਜਿਵੇਂ ਲਗਭਗ ਮੈਂ ਦੇਖਿਆ ਬਹੁਤ ਨਾਲੇ ਦਾਮ ਹੈ, ਤੇ ਗਰਾਊਂਡ 'ਚ ਵੀ ਸੀਨੀਅਰਾਂ ਨੇ ਕਹਿ ਦੇਣਾ ਕਈ ਵਾਰ ਕੰਪੀਟੀਸ਼ਨ 'ਤੇ ਜਾਣਾ ਬਾਹਰ ਕਿਤੇ, ਤੇ ਉਹਨਾਂ ਨੇ ਕਹਿ ਦੇਣਾ ਵੀ ਗੀਤ ਸੁਣਾ ਚੱਲ ਕਰ 20-20 ਮਿੰਟ 25 ਅੱਧਾ ਮਿੰਟ ਅੱਧਾ ਘੰਟਾ ਘੰਟਾ ਇਦਾਂ ਗਾਣਿਆਂ ਦਾ ਚੱਲਦਾ ਰਹਿਣਾ ਕੰਮ, ਤੇ ਉਹ ਸ਼ੁਰੂ ਤੋਂ ਹੀ ਬਸ ਕਦੇ ਸੋਚਿਆ ਨਹੀਂ ਸੀ ਵੀ ਪ੍ਰੋਫੈਸ਼ਨਲੀ ਇਹ ਚੀਜ਼ਾਂ ਕਦੇ ਐਂ ਹੋਣਗੀਆਂ, ਪਰ ਉਹ ਚੇਟਕ ਲੱਗਦੀ ਲੱਗਦੀ ਵੀ ਮਤਲਬ ਵਧੀਆ ਇਹ ਚੀਜ਼ ਅੰਗ ਹੀ ਬਣ ਗਈ, ਹੁਣ ਤਾਂ ਜ਼ਿੰਦਗੀ ਦਾ ਸਾਹ ਹੀ ਆ, ਮਤਲਬ ਕਹਿ ਲਓ ਤੁਸੀਂ ਇਹ ਗਾਣਾ ਤਾਂ ਚਲੋ ਅੱਜ ਆਇਆ, ਪਰ ਵੀ ਇਹ ਤੋਂ ਬਿਨਾਂ ਜ਼ਿੰਦਗੀ ਲੱਗਦੀ ਨਹੀਂ ਕੁਛ, ਤੇ ਇੱਦਾਂ ਆਪਣਾ ਸਟਾਰਟ ਹੋਇਆ ਕੰਮ ਸਾਹਮਣੇ। ਅੱਛਾ ਵੀਰੇ ਜਦੋਂ ਤੁਸੀਂ ਕੀਤਾ ਸੀਗਾ ਸ਼ਹਿਰ ਸੰਗਰੂਰ, ਇੱਕ ਜਿੱਦਾਂ ਆਪਾਂ ਕਈ ਕਈ ਵਾਰੀ ਇੱਦਾਂ ਨਹੀਂ ਹੁੰਦਾ ਜਲ ਜਲ ਇੱਕ ਸ਼ੌਂਕ ਜਿਹਾ ਪੂਰਾ ਕਰਨਾ, ਇਹ ਤੁਸੀਂ ਗਾਣਾ ਸੀ ਜਿਹੜਾ ਚੌੜਬਾਜੀ ਜੀ ਕੀਤਾ ਵੀ ਚਲੋ ਕਰ ਲੈਂਦੇ ਇੱਕ ਵਾਰੀ, ਕਿਉਂਕਿ ਇੱਦੋਂ ਇੰਨਾ ਕੁ ਹਿੱਟ ਹੋਇਆ ਬਹੁਤ ਮਕਬੂਲ ਹੈ ਗਿਆ ਲੋਕਾਂ ਦੇ ਵੱਲੋਂ, ਪਰ ਜਦੋਂ ਤੁਸੀਂ ਕੀਤਾ ਸੀਗਾ ਤਾਂ ਕੀ ਜਹਿਨ 'ਚ ਕੀ ਚੱਲਦਾ ਸੀਗਾ? ਵੀਰੇ ਇਹ ਸੌਂਗ 2012 ਦੇ ਵਿੱਚ ਆਪਾਂ ਕੀਤਾ ਸੀਗਾ, 2010 ਦੇ ਵਿੱਚ ਮੈਂ ਵਿਸਲਿੰਗ ਵੁੱਡ ਇੰਟਰਨੈਸ਼ਨਲ ਬੰਬੇ
ਫਿਲਮ ਮੇਕਿੰਗ ਸਕੂਲ ਹੈ ਉਹਦੇ ਵਿੱਚ ਐਕਟਿੰਗ ਦੇ ਕੋਰਸ ਦੇ ਵਿੱਚ ਮੈਂ ਐਡਮਿਸ਼ਨ ਲੈ ਲਈ ਸੀ 2 ਸਾਲ। ਅੱਛਾ। ਜਦੋਂ ਉੱਥੇ 1.5 ਸਾਲ ਹੋਇਆ ਮੈਨੂੰ ਤੇ ਲਾਸਟ 6 ਮੰਥ ਜੇ ਰਹਿੰਦੇ ਸੀ ਤਾਂ ਉਦੋਂ ਮੈਨੂੰ ਇਹ ਚੀਜ਼ ਸਮਝ ਆ ਗਈ ਸੀ ਵੀ ਮੈਨੂੰ ਗਾਉਣ ਦਾ ਸ਼ੌਂਕ ਆ ਤੇ ਹੁਣ ਮੈਂ ਚੀਜ਼ਾਂ ਵੀ ਇਹ ਕਰ ਹੀ ਰਿਹਾ ਜਦੋਂ ਇੱਧਰ ਨੂੰ ਆਇਆ ਤਾਂ 1-2 ਗਾਣੇ ਪਹਿਲਾਂ ਠੀਕ ਠਾਕ ਜੀ ਕਰੇ ਵੀ ਸੀ ਤੇ ਮੈਨੂੰ ਐਂ ਸੀ ਵੀ ਹੁਣ ਮੈਂ ਕੁਛ ਵਧੀਆ ਕਰ ਲਾਂ ਤੇ ਕੁਛ ਇੱਕ ਟੇਪ ਪੂਰੀ ਕਰੀਏ ਤੇ ਉਸ ਚੀਜ਼ ਨੂੰ ਲੈ ਕੇ 2011 ਤੋਂ ਬਾਅਦ ਦਾ ਪ੍ਰੋਗਰਾਮ ਬਣਿਆ ਤੇ ਮੈਂ ਇੱਕਦਮ ਇਹ ਪਹਿਲਾਂ ਵੀ ਇੰਟਰਵਿਊ 'ਚ ਦੱਸਿਆ ਮੈਂ ਵੀ ਪਦਮ ਸ਼੍ਰੀ ਕੌਰ ਸਿੰਘ ਕੋਚ ਸਾਹਿਬ ਜਿਹੜੇ ਹੈਗੇ ਜਿਹਨਾਂ ਨੂੰ ਫਿਲਮ ਬਣ ਰਹੀ ਹੈ ਇਹਨਾਂ ਦੇ ਇਹ ਉਹ ਕਹਿੰਦੇ ਹੁੰਦੇ ਸੀ। ਅੱਛਾ। ਵੀ ਜਦੋਂ ਕਿਸੇ ਨੇ ਸ਼ਰਾਰਤ ਕਰ ਦੇਣੀ ਸੰਗਰੂਰ ਵਾਲੇ ਨੂੰ ਆਪ ਵੀ ਸੰਗਰੂਰ ਦੇ ਹੀ ਨਾ ਵੀ ਤੁਹਾਡਾ ਨਹੀਂ ਕਸੂਰ ਹੋਏ ਤੁਹਾਡਾ ਜ਼ਿਲ੍ਹਾ ਸੰਗਰੂਰ ਇਦਾਂ ਦੀ ਗੱਲ ਕਿਉਂ ਬੋਲਦੇ ਇਹ ਗੱਲ ਜਹਿਨ 'ਚ ਸੀ ਕਿ ਅਸੀਂ ਆਪ ਵੀ ਸਾਨੂੰ ਸਾਡੇ ਨੇੜਲੇ ਹੋਰ ਸ਼ਹਿਰਾਂ ਵਾਲੇ ਜੋ ਕਿਤੇ ਕੰਪੀਟੀਸ਼ਨ 'ਚ ਇਕੱਠੇ ਹੁੰਦੇ ਉਹ ਵੀ ਚੌੜ ਮਜ਼ਾਕ ਕਰਦੇ ਆਪਦੇ ਤੁਹਾਡਾ ਨਹੀਂ ਕਿਸੇ ਜੋ ਕੋਈ ਗੱਲ ਕਰ ਦੇਣੀ ਆ ਕੋਈ ਹਾਸਾ ਮਖੌਲ ਕਰਦੇ ਤੁਹਾਡਾ ਨਹੀਂ ਕਸੂਰ ਤੁਹਾਡਾ ਸ਼ਹਿਰ ਸੰਗਰੂਰ ਸਮਾਂ ਲੰਘਦਾ ਗਿਆ ਤੇ ਇਹ ਤੱਕੇ ਕਲਾਮ ਤਾਂ ਵਿੱਚ ਹੈਗਾ ਹੀ ਸੀਗਾ ਤੇ ਜਦੋਂ ਫਿਰ ਮੈਂ ਗਾਣਾ ਕਰਨ ਦੀ ਸੋਚੀ ਤੇ ਫਿਰ ਉਹ ਬਾਕੀ ਗਾਣੇ ਕਈ 5-6 ਹੋ ਗਏ ਸੀਗੇ ਰਿਕਾਰਡ ਆਲ ਸਾਰੇ ਕੁਛ ਹੀ ਮਤਲਬ ਡਨ ਹੋ ਗਿਆ ਸੀ ਕੰਮੇ ਗਾਣੇ ਦਾ ਕੋਈ ਪ੍ਰੋਗਰਾਮ ਨਹੀਂ ਸੀ ਇਹ ਮੈਂ ਉਹਨਾਂ ਟਾਈਮਾਂ 'ਚ ਯੂਟਿਊਬ ਦਾ ਵੀ ਕੋਈ ਵਾਲਾ ਨਹੀਂ ਸੀ ਪਤਾ ਹੁੰਦਾ ਨਹੀਂ ਪਤਾ ਹੁੰਦਾ ਸੀ ਉਹ ਮੈਨੂੰ ਉੱਥੇ ਕੁਦਰਤੀ 1-2 ਫਰੈਂਡ ਸੀਗੇ ਜਿਹੜੇ ਇਸ ਬਾਰੇ ਜਾਣਦੇ ਸੀ ਕਹਿੰਦੇ ਯੂਟਿਊਬ 'ਤੇ ਪਾ ਕੇ ਦੇਖਾ ਤੂੰ ਆਪਣੀ ਵੀਡੀਓ ਪਾ ਦੇ ਵੀ ਉਹ ਮੈਂ ਉਹੀ ਪਾਤਾ ਇਹ ਗਾਣਾ ਸਾਡਾ ਨਹੀਂ ਕਸੂਰ ਸਾਡਾ ਸ਼ਹਿਰ ਸੰਗਰੂਰ ਬਣਾਇਆ ਉਹੀ ਕਿਤੇ ਗੱਲ ਸੀ ਤੇ ਮੈਂ ਗਾਣਾ ਬਣਾ ਲਿਆ ਫਿਰ ਤੁਰਦਿਆਂ ਨੇ ਤੇ ਲੱਗ ਰਿਹਾ ਸੀ ਮੈਨੂੰ ਵੀ ਗਾਣਾ ਜਦੋਂ ਤਿਆਰ ਹੋਏ ਮਹੀਨੇ 'ਚ ਇਹ ਤਿਆਰ ਹੋਇਆ ਉਸ ਕੈਸਟ ਦੀ ਜਦੋਂ ਰੈਡੀ ਹੋ ਰਹੀ ਸੀ ਉਹਦੇ ਦੌਰਾਨ ਤੇ ਉਹ ਤੋਂ ਬਾਅਦ ਮੈਂ ਪਵਨ ਚੋਟੀਆਂ ਨਾਲ ਸ਼ੇਅਰ ਕੀਤੀ ਮੈਂ ਕਿਹਾ ਗਾਲਾ ਮੈਨੂੰ ਵਧੀਆ ਲੱਗ ਰਿਹਾ ਹੈ ਵੀ ਬਹੁਤ ਯੂਟਿਊਬ ਤੇ ਪਾਇਆ ਉਸ ਟਾਈਮ ਉਹਦੇ 3-450 ਵਿਊ ਇੱਕਦਮ ਹੀ ਆ ਗਏ। ਅੱਛਾ। ਉਦੋਂ ਇੰਨੇ ਕੁ ਵੀ ਨਹੀਂ ਸੀ ਹੁੰਦੇ ਉਦੋਂ ਫੋਨ ਨਹੀਂ ਸੀ ਸਾਰਾ ਲੱਗਦਾ ਸਾਰਾ ਕੰਪਿਊਟਰ ਫੋਨ ਸੀ ਉਦੋਂ ਇੰਨੇ ਕੁ ਵੀ ਆਇਆ ਸੀ ਵਧੀਆ ਹੋ ਗਏ ਉਹ ਜਦੋਂ ਅੱਜ ਪਾਇਆ 2-3 ਦਿਨਾਂ 'ਚ 3-400 ਵਿਊ ਉਹਦਾ ਹੋਇਆ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਰਾਹ ਹੋਈ ਜਾਂਦਾ ਮੈਨੂੰ ਮਨੀ ਆਪਣਾ ਭਰਾ ਸੀ ਉੱਥੋਂ ਮੁੰਡੇ ਜਿਹੜੇ ਨਾਲ ਪੜ੍ਹਦੇ ਸੀ ਉਹ ਕਹਿੰਦੇ ਯਾਰ ਤੂੰ ਆਹ ਕਰ ਲੈ ਪਹਿਲਾਂ ਗਾਣਾ ਇਸ ਟੇਪ ਦੇ ਵਿੱਚ ਆ ਸੌਂਗ ਵੀ ਕਰ ਵੀ ਕਿਉਂਕਿ ਉਹਨੂੰ ਲੋਕ ਐਂ ਵੀ ਪਸੰਦ ਕਰ ਰਹੇ ਦੇਖ ਕਰ ਰਹੇ ਆ ਫਿਰ ਇਹ ਗਾਣੇ ਦਾ ਪਲਾਨ ਬਣਿਆ ਤੇ ਫਿਰ ਇਹ ਗਾਣਾ 2012 'ਚ ਆਪਾਂ ਉਦੋਂ ਕੀਤਾ ਤੇ ਪਰ ਉਦੋਂ ਮੈਨੂੰ ਪਤਾ ਸੀ ਵੀ ਇਹ ਗਾਣਾ ਡਿਫਰੈਂਟ ਹੋ ਗਿਆ ਕਿਉਂਕਿ ਕੁਛ ਚੀਜ਼ਾਂ ਇਹਦੇ ਜਿਵੇਂ ਪਹਿਲਾਂ ਯੂਟਿਊਬ 'ਤੇ ਪਾ ਦੇਣਾ ਥੋੜ੍ਹਾ ਜਿਹਾ ਰਿਸਪੌਂਸ ਆ ਜਾਣਾ ਕਈ ਯਾਰਾਂ ਦੋਸਤਾਂ ਦਾ ਜਾਂ ਕੋਈ ਹੋਰ ਜਾਣਕਾਰਾਂ ਦਾ ਹੈ ਨਾ ਤਾਂ ਮੈਨੂੰ ਆਪ ਵੀ ਸਮਝ ਆ ਗਿਆ ਸੀ ਵਧੀਆ ਚੀਜ਼ ਬਣ ਗਈ ਤੇ ਆਪਾਂ ਫਿਰ ਉਹ ਤੋਂ ਬਾਅਦ ਇਹ ਗਾਣਾ ਸੰਗਰੂਰ ਵਾਲਾ ਰਿਲੀਜ਼ ਹੋਇਆ ਤੇ ਬਾਕੀ ਇਹਨੂੰ ਟ੍ਰੀਟਮੈਂਟ ਤਾਂ ਨਹੀਂ ਮੈਂ ਉਹ ਦੇ ਸਕਿਆ ਜਿਹੜਾ ਦੇਣਾ ਚਾਹੁੰਦਾ ਸੀ ਕਿਉਂਕਿ ਕੁਛ ਪ੍ਰੋਬਲਮਾਂ ਹਰ ਬੰਦੇ ਨਾਲ ਜਿਵੇਂ ਚੱਲਦੀਆਂ ਰਹਿੰਦੀਆਂ ਨੇ ਜ਼ਿੰਦਗੀ 'ਚ ਉਹਨਾਂ ਪ੍ਰੋਬਲਮਾਂ ਨੇ ਤੋਂ ਦੱਬ ਲਏ ਇਹਨੂੰ ਕੁਛ ਬਸ ਰਿਕਾਰਡ ਹੀ ਕਰ ਸਕੇ ਹੋਰ ਕੋਈ ਟ੍ਰੀਟਮੈਂਟ ਤਾਂ ਨਹੀਂ ਦਿੱਤਾ ਪਰ ਫਿਰ ਵੀ ਬਹੁਤ ਸੋਹਣੀ ਹਾਜ਼ਰੀ ਇਹ ਗੀਤ ਲਵਾ ਗਿਆ ਤੇ ਆਪਾਂ ਸ਼ੁਕਰ ਗੁਜ਼ਾਰਾਂ ਮਾਲਕ ਦੇ ਵੀ ਚਲੋ ਆਪਣੀ ਝੋਲੀ 'ਚ ਵੀ ਕਿਹੋ ਜਿਹੀ ਚੀਜ਼ ਪੈ ਗਈ ਜਿਹੜੀ ਜਿਹੜੀ ਸਦਾ ਤੱਕ ਨਾਲ ਰਹੂਗੀ ਉਹ ਚੀਜ਼ ਹਾਂ ਸਦਾ ਤੱਕ ਤੇ ਥੋੜਾ ਪਹਿਲਾਂ ਸੁਣਾ ਦਿਓ ਫਿਰ ਆਪਾਂ ਗੱਲਾਂ ਦਾ ਜਿਹੜਾ ਸਫ਼ਰ ਅੱਗੇ ਜ਼ਰੂਰ ਚਿਹਰਿਆਂ ਤੇ ਲਾਲੀਆਂ ਨੇ ਅੱਖਾਂ 'ਚ ਸਰੂਰ ਚਿਹਰਿਆਂ ਤੇ ਲਾਲੀਆਂ ਨੇ ਅੱਖਾਂ 'ਚ ਸਰੂਰ ਕਰਦੇ ਆ ਮਾਣ ਨਹੀਂ ਉਹ ਕਰੀਦਾ ਗਰੂਰ ਸਾਡਾ ਨੀ ਕਸੂਰ ਸਾਡਾ ਸ਼ਹਿਰ ਸੰਗਰੂਰ ਸਾਡਾ ਨੀ ਕਸੂਰ ਸਾਡਾ ਜ਼ਿਲ੍ਹਾ ਸੰਗਰੂਰ ਕੀ ਬਾਤ ਹੈ ਬਾਈ ਸੱਚੀ ਗੱਲ ਹੈ ਬਾ ਕਮਾਲ ਆਵਾਜ਼ ਆ। ਅੱਛਾ ਵੀਰੇ ਮੈਂ ਨਾ ਵੀਡੀਓ ਵੇਖਦਾ ਸੀਗਾ ਪੁਰਾਣੀ ਤੁਹਾਡੀ ਹੈ ਨਾ ਲੁੱਕ ਦੇ ਵਿੱਚ ਬੜਾ ਪਰਿਵਰਤਨ ਆਇਆ ਤੇ ਲੱਗਿਆ ਨਹੀਂ ਕਿ ਜਿਸ ਲੁੱਕ ਦੇ ਨਾਲ ਲੋਕਾਂ ਨੇ ਕਬੂਲ ਲਿਆ ਸੀ ਆਪਾਂ ਉਸ ਤਰੀਕੇ ਨਾਲ ਚੱਲੀਏ ਤੁਹਾਡੀ ਲੁੱਕ ਬੜੀ ਹੁਣ ਬੜੀ ਜ਼ਬਰਦਸਤ ਜਿਹੀ ਲੁੱਕ ਲੱਗ ਰਹੀ ਹੈ ਫਿਲਹਾਲ ਹਾਲੇ ਵੀ ਬਹੁਤ ਕਮਾਲ ਦੀ ਹੈ ਪਰ ਇਹ ਪਰਿਵਰਤਨ ਤੁਸੀਂ ਕੀ ਸੋਚਿਆ ਵੀ ਆਹ ਚੀਜ਼ ਜਮਾਂ ਨਹੀਂ ਸੋਚਿਆ ਵੀਰੇ ਇਹ ਜਿਵੇਂ ਚੱਲ ਰਿਹਾ ਉਵੇਂ ਆ ਵੀ ਹੁਣ ਜਦੋਂ ਆ ਗਏ ਤੇ ਮੈਂ ਚੱਲ ਹੁਣ ਇਹਨਾਂ ਨੂੰ ਵੀ ਟਾਈਮ ਖਰਾਬ ਹੁੰਦਾ ਹਨਾ ਤੇ ਕੁਛ ਕੰਮ ਹੈ ਜਾਂ ਰਿਆਜ਼ ਐਕਸਰਸਾਈਜ਼ ਜੋ ਉਹ ਸਾਰੀਆਂ ਚੀਜ਼ਾਂ ਹੀ ਪ੍ਰੋਪਰ ਟਾਈਮ ਉਹਨਾਂ ਨੂੰ ਵੀ ਰਾਤ ਨੂੰ ਸੌਂਦੇ ਕਰਦੇ ਨੂੰ 10-11 ਫੇਰ ਵੱਜ ਜਾਂਦੇ ਆ ਜੇ ਹੁਣ 15-20 ਮਿੰਟ ਇਹਦੇ ਵੀ ਆਪਾਂ ਹਰੇਕ ਤੀਜੇ ਦਿਨ ਐਡ ਕਰ ਦਿੱਤਾ ਇੱਕ ਹੋਰ 15-20 ਮਿੰਟ ਨਹੀਂ ਐਕਚੁਅਲ 1/4 ਘੰਟਾ ਹੀ ਲਾਓ ਤੁਸੀਂ ਤੇ ਨਾਲੇ ਤਾਂ ਟਾਈਮ ਦੀ ਸਭ ਤੋਂ ਵੱਡੀ ਗੱਲ ਤਾਂ ਟਾਈਮ ਹੀ ਵਕਤ ਦੂਜਾ ਵੀ ਮੈਂ ਚੀਜ਼ਾਂ ਵੀ ਸੋਚ ਲੈਣਾ ਵੀ ਨਿਗਾਹ 'ਤੇ ਅਸਰ ਪੈਂਦਾ ਜਾਂ ਹੋਰ ਚੀਜ਼ਾਂ ਪੈਂਦਾ ਵੀ ਕੀ ਕਰਨੇ ਜੋ ਹੈਗੀਆਂ ਤੇ ਜਿਵੇਂ ਤੁਸੀਂ ਕਹੀ ਇਹ ਗੱਲ ਵੀ ਪਹਿਲਾਂ ਉਸ ਲੋਕ 'ਚ ਪਸੰਦ ਕੀਤਾ ਸੀ ਉਦੋਂ ਆਪਾਂ ਉਹੋ ਜਿਹੇ ਸੀ ਉਵੇਂ ਆ ਗਏ ਹੁਣ ਇਹ ਜਿਹਾ ਮੈਂ ਵੀ ਦੇਖਣਾ ਕਿ ਸੋਸ਼ਲ ਮੀਡੀਆ ਬਹੁਤ ਘੱਟ ਤੁਸੀਂ ਐਕਟਿਵ ਹੁੰਦੇ ਇੱਕ ਤੁਸੀਂ ਪਾਈ ਸੀ ਆਪਣਾ ਜਨਮ ਦਿਨ ਮਨਾਇਆ ਸੀਗਾ ਬਹੁਤ ਕਾਬਲੇ ਤਰੀਫ ਸੀ ਤੁਸੀਂ ਇੱਕ ਹਸਪਤਾਲ ਦੇ ਵਿੱਚ ਗਏ ਸੀਗੇ ਹਾਂਜੀ ਹਾਂਜੀ ਤੇ ਚੰਗੀਆਂ ਤੁਸੀਂ ਪੋਸਟਾਂ ਪਾਉਂਦੇ ਹੋ ਪਰ ਉਹ ਇੱਕ ਫੇਸਬੁੱਕ ਹੀ ਬਦਵਾਨਾ ਵਾਂਗੂ ਤੁਸੀਂ ਜ਼ਿਆਦਾ ਉਹ ਨਹੀਂ ਕਰਦੇ ਕਿ ਵੀ ਹਰ ਇੱਕ ਚੀਜ਼ ਬੰਦਾ ਉਦਾਂ ਆਦਤ ਨਹੀਂ ਇੱਥੇ ਵੀ ਲਾਈਵ ਹੋ ਜਾਓ ਉੱਤੇ ਵੀ ਹੋ ਜਾਓ ਇਹ ਸ਼ੌਂਕ ਨਹੀਂ ਆ ਤੁਹਾਨੂੰ ਸੋਸ਼ਲ ਮੀਡੀਆ ਦਾ ਮੇਰੇ ਸਿਆਣੇ ਲੋਕ ਹੈ ਬਹੁਤ ਹਾਂ ਇਹ ਇੱਕ ਸੱਚ ਆ ਵੀ ਸੂਝਵਾਨ ਸੂਝਵਾਨ ਹੈਗੇ ਕਿ ਨਹੀਂ ਹੈਗੇ ਚਲੋ ਆ ਵੀ ਮੈਂ ਕਹਿੰਦਾ ਹਰ ਬੰਦੇ ਨੂੰ ਹਰ ਚੀਜ਼ ਪਤਾ ਅੱਜ ਉਹ ਅਪਲਾਈ ਕਰਦੇ ਆ ਕਿ ਨਹੀਂ ਕਰਦੇ ਇਹ ਚੀਜ਼ ਦਾ ਥੋੜ੍ਹਾ ਜਿਹਾ ਰਹਿੰਦਾ ਤਾਂ ਲੱਗਦਾ ਜਦੋਂ ਆਪਾਂ ਕਿਸੇ ਨਾਲ ਕੋਈ ਇੱਕ ਗੱਲ ਸਟਾਰਟ ਕਿਸੇ ਨੂੰ ਦੱਸਣ ਵੀ ਲੱਗ ਜੇ ਤਾਂ ਅਗਲਾ ਵੀ ਮੂਹਰੋਂ ਵਧੀਆ ਗੱਲਾਂ ਦੱਸ ਦਿੰਦਾ ਤਾਂ ਫਿਰ ਲੱਗਦਾ ਵੀ ਸਾਰਿਆਂ ਨੂੰ ਪਤਾ ਤਾਂ ਹੈ ਹੀ ਸਾਰਾ ਕੁਛ ਨਾ ਕਰਨ ਬੰਦੇ ਨੇ ਆਪਦੀ ਮਨ 'ਚ ਬੰਦੇ ਦੇ ਜਦੋਂ ਮਿਹਰ ਪੈ ਜੇ ਪ੍ਰੈਕਟੀਕਲੀ ਅਗਲਾ ਚੀਜ਼ਾਂ ਸੋਹਣੀਆਂ ਤਾਂ ਗੱਲਾਂ ਸਾਰੇ ਹੀ ਕਰਦੇ ਆ ਪ੍ਰੈਕਟੀਕਲ ਤਾਂ ਹੁਣ ਫਿਰ ਉਹ ਵਕਤ ਹੀ ਦੱਸਦਾ ਵੀ ਬੰਦਾ ਉਵੇਂ ਕਰ ਪਾਉਂਦਾ ਕਿ ਨਹੀਂ ਪਾਉਂਦਾ ਤਾਂ ਲੱਗਦਾ ਵੀ ਕਿਤੇ ਨਹੀਂ ਵੀ ਸਮਝ ਦੀ ਲੋੜ ਇੰਨੀ ਸ਼ਾਇਦ ਕਿਸੇ ਨੂੰ ਹੈ ਨਹੀਂ ਕਿਉਂਕਿ ਸਾਰੇ ਵੀ ਸਭ ਸਿਆਣੇ ਹੀ ਆ ਸਾਰੇ ਪੜ੍ਹੇ
ਬਹੁਤ ਵਾਕਈ ਸੂਝਵਾਨ ਅਤੇ ਬਹੁਤ ਇੰਟੈਲੀਜੈਂਟ ਜਿਵੇਂ ਆਪਾਂ ਜਨਰੇਸ਼ਨ ਕਹਿ ਲਓ ਆਪਣੀ ਨਵੀਂ ਵੀ ਆ ਪੜ੍ਹੇ ਲਿਖੇ ਤਾਂ ਬਾਕੀ ਮੀਡੀਆ ਜੇ ਆਪਾਂ ਨੈਗੇਟਿਵ ਇਹਨਾਂ ਨੂੰ ਕਈ ਚੀਜ਼ਾਂ 'ਚ ਕਹਿ ਦਿੰਦੇ ਹਾਂ ਵੀ ਇਹਦੇ ਬੁਰੇ ਅਸਰ ਨੇ ਪਰ ਇਹਦੇ ਅੱਛੇ ਅਸਰ ਵੀ ਬਹੁਤ ਆ ਨੌਲੇਜ ਵੀ ਤਾਂ ਉੱਥੇ ਹੀ ਪਈ ਹੈ ਨਾ ਤੁਸੀਂ ਜੋ ਚੀਜ਼ ਜਾਣਨਾ ਚਾਹੁੰਦੇ ਹੋ ਆਪਾਂ ਹੁੰਦੇ ਸੀ ਜਦੋਂ ਤੁਸੀਂ ਲਾ ਲਓ ਵੀ ਚਲੋ ਤੁਸੀਂ ਮੇਰੇ ਖਿਆਲ ਛੋਟੇ ਹੋ ਸ਼ਾਇਦ ਮੇਰੇ ਤੋਂ ਬਿਲਕੁਲ ਹੁਣ ਸਾਡੇ ਵੇਲੇ ਅਸੀਂ ਕੋਈ ਚੀਜ਼ ਪਤਾ ਕਰਨੀ ਹੁੰਦੀ ਸੀ ਤਾਂ ਹੁਣ ਉਹ ਇੱਕ ਹੋਊਗਾ ਹੁੰਦਾ ਸੀ ਪਹਿਲਾਂ ਕਿਹਨੂੰ ਪੁੱਛੇ ਉਹਨੂੰ ਪੁੱਛੇ ਹੁਣ ਉਹਨੂੰ ਜਿਹਨੂੰ ਪੁੱਛੀ ਉਹ ਸਹੀ ਦੱਸੇ ਗਲਤ ਦੱਸੇ ਉਹ ਵੀ ਇੱਕ ਅੱਡ ਗੱਲ ਰਹੇਗੀ ਹੈ ਨਾ ਵੀ ਅਗਲਾ ਗਲਤ ਦੱਸਦੇ ਆਪਾਂ ਗਲਤ ਸੱਚ ਮੰਨ ਹੁਣ ਸਾਰਾ ਕੁਝ ਨੈੱਟ 'ਤੇ ਪਿਆ ਆਪਾਂ ਕੋਈ ਵੀ ਚੀਜ਼ ਜਾਣਨੀ ਹੈ ਕਿਸੇ ਵੀ ਚੀਜ਼ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਨੀ ਹੈ ਨਾ ਤਾਂ ਆਪਾਂ ਨੂੰ ਨਾਲ ਦੀ ਨਾਲ ਇੱਕ ਸਕਿੰਟ 'ਚ ਮਿਲ ਜਾਣੀ ਹੈ ਤਾਂ ਪਤਾ ਸਭ ਨੂੰ ਹੀ ਆ ਫਿਰ ਐਂ ਲੱਗਦਾ ਵੀ ਚੰਗੀਆਂ ਮਾੜੀਆਂ ਵੀ ਹੁਣ ਸਭ ਨੂੰ ਪਤਾ ਹੀ ਆ ਹੈ ਨਾ ਅਤੇ ਵੀ ਜੋ ਆਪਣੇ ਵੱਲੋਂ ਮੈਂ ਇੱਕ ਚੀਜ਼ ਕੀ ਕਰ ਸਕਦਾ ਮੈਂ ਇੱਕ ਚੀਜ਼ ਜ਼ਰੂਰ ਕਰ ਸਕਦਾ ਮੈਂ ਵੀ ਮੈਂ ਗੀਤਾਂ ਰਾਹੀਂ ਜੋ ਵਧੀਆ ਚੀਜ਼ਾਂ ਜਾਂ ਜੋ ਕੋਈ ਸਮਝ ਸਿਆਣਪ ਵਾਲੀ ਜਾਂ ਜਿੰਨੀ ਕੁ ਮੇਰੀ ਮੈਨੂੰ ਹੈਗੀ ਆ ਜਿੰਨੀ ਵਾਲੇ ਦੌਲੇ ਆਪਦੇ ਵੱਡੇ ਛੋਟਿਆਂ ਤੋਂ ਜਿੰਨੇ ਤੋਂ ਲਈ ਦੀ ਆ ਵੀ ਉਹ ਚੀਜ਼ ਨੂੰ ਆਪਾਂ ਆਪਦੇ ਗੀਤਾਂ ਦੇ ਰਾਹੀਂ ਬਹੁਤ ਸੰਜੀਦਗੀ ਨਾਲ ਸਭ ਦੇ ਸਾਹਮਣੇ ਪੇਸ਼ ਕਰੀਏ ਅਤੇ ਵੀ ਉਵੇਂ ਜ਼ਰੂਰ ਕੋਈ ਸਿੱਖਣ ਸਮਝਣ ਵਾਲੀ ਗੱਲ ਆਪਾਂ ਆਪਣੇ ਗੀਤ ਸੌਂਗ ਵਗੈਰਾ ਦੇ ਵਿੱਚ ਪਾਵਾਂਗੇ ਪਰ ਐਂ ਬੋਲਣ ਕਹਿਣ ਨੂੰ ਜੀ ਨਹੀਂ ਕਰਦਾ ਕਿਉਂਕਿ ਬਹੁਤ ਲੋਕ ਆਲਰੇਡੀ ਸੇਵਾ ਕਰ ਰਹੇ ਆ ਭਰਾ ਬੜੇ ਆਪਣੇ ਹੈਗੇ ਜਿਹੜੇ ਸਰਗਰਮ ਰਹਿੰਦੇ ਆ ਪੂਰੇ ਅਤੇ ਬਾਕੀ ਗੱਲ ਹੋਈ ਆ ਕਿ ਵੀ ਟਾਈਮ ਦੀ ਵੀ ਨਹੀਂ ਆਪਾਂ ਨੂੰ ਜੇ ਹੁਣ ਮੈਂ ਲਾਈਵ ਹੋਈ ਜਾਊਂਗਾ ਫਿਰ ਮੈਂ ਤੋਂ ਰਿਆਜ਼ ਨਹੀਂ ਹੋਣਾ ਐਕਸਰਸਾਈਜ਼ ਨਹੀਂ ਹੋਣੀ ਹੈ ਨਾ 100 ਚੀਜ਼ਾਂ ਫਿਰ ਆਪਾਂ ਖਰਾਬ ਕਰਾਂਗੇ ਅਤੇ ਉਹਦੇ ਤੋਂ ਲੱਗਦਾ ਮੈਨੂੰ ਬੈਟਰ ਵੀ ਕਰਨ ਵਾਲੀ ਆਪਾਂ ਬੋਲ ਕੇ ਜਾਂ ਕਰਨ ਨਾਲੋਂ ਵੀ ਪ੍ਰੈਕਟੀਕਲੀ ਕਰਕੇ ਚਲੋ ਇੱਕ ਥੋੜੀ ਸਿਆਣ ਪੈ ਵੀਰੇ ਤੁਸੀਂ ਇਹ ਚੀਜ਼ ਮੰਨ ਲਈ ਨਹੀਂ ਅੱਜ ਕੱਲ੍ਹ ਹਰ ਬੰਦਾ ਕਹਿੰਦਾ ਨਹੀਂ ਯਾਰ ਤੂੰ ਪਿੱਛੋਂ ਕਿਹਾ ਮੈਨੂੰ ਇਹ ਚੀਜ਼ ਦਾ ਜ਼ਿਆਦਾ ਪਤਾ ਮੈਨੂੰ ਆਉਣ ਦੇ ਅੱਗੇ ਸੋ ਮੈਂ ਜੇ ਪੁੱਛਾਂ ਤਾਂ ਬਾਈ ਹੋਰਾਂ ਨੂੰ ਕਿ ਜੋ ਤੁਹਾਡਾ ਰਵੀ ਹੋਰਾਂ ਦਾ ਸੁਭਾਅ ਆ ਤੁਹਾਡਾ ਗੀਤ ਵੀ ਆਇਆ ਮਾਲਕ ਦੀ ਮਰਜ਼ੀ ਬਾਕ ਅਸੀਂ ਸੁਣਿਆ ਗੀਤ ਉਹ ਵੀ ਤੁਹਾਡੇ ਤੋਂ ਜ਼ਰੂਰ ਸੁਣਾਂਗੇ ਅਸੀਂ ਅਤੇ ਇੱਕ ਤੁਹਾਡਾ ਵੈਲੀ ਗੀਤ ਆਇਆ ਸੀਗਾ ਹਾਂਜੀ ਅਤੇ ਇੱਕ ਆਇਆ ਸੀਗਾ ਮੇਰੀ ਵੀ ਇੱਕ ਮਜਬੂਰੀ ਸਾਡੀ ਵੀ ਇੱਕ ਮਜਬੂਰੀ ਅਸਲ ਦੇ ਵਿੱਚ ਜਿਹੜਾ ਰਵੀ ਦਾ ਸੁਭਾਅ ਉਹ ਕਿਹੜੇ ਗੀਤ ਨਾਲ ਜ਼ਿਆਦਾ ਮਿਲਦਾ ਬੜਾ ਬਹੁਤ ਸੋਹਣਾ ਕੁਐਸਚਨ ਕੀਤਾ ਬਾਈ ਤੁਸੀਂ ਬਹੁਤ ਆਪ ਨੂੰ ਵੀ ਮੈਨੂੰ ਸੋਚਣਾ ਪੈ ਰਿਹਾ ਵੀ ਕਿਉਂਕਿ ਤੁਸੀਂ ਕਲਮ ਦੀ ਕਮਾਲ ਦੀ ਹੈ ਨਾ ਲਿਖਦੇ ਵੀ ਤੁਸੀਂ ਆਪ ਇਹ ਚੀਜ਼ ਹੁੰਦੀ ਆ ਅਸਲ 'ਚ ਤੁਹਾਨੂੰ ਮੈਂ ਗੱਲ ਦੱਸਾਂ ਵੀ ਜੇ ਤਾਂ ਮੈਨੂੰ ਛੱਡ ਦਿਓ ਤੁਸੀਂ ਜਵਾਕਾਂ 'ਚ ਫਿਰ ਤਾਂ ਬਾਕੀ ਇਹ ਤੁਹਾਨੂੰ ਮਤਲਬ ਬੰਦਾ ਕਹਿ ਦੂਗਾ ਵੀ ਇਹਦਾ ਬੱਚਿਆਂ ਵਾਲਾ ਬੱਚਿਆਂ ਵਾਲਾ ਬਚਪਨ ਹੈ ਜੇ ਸਿਆਣਿਆਂ 'ਚ ਬਹਿ ਜੀ ਤਾਂ ਫਿਰ ਉਵੇਂ ਦੇ ਹੋ ਜਾਈਦਾ ਜਿਵੇਂ ਵੱਡਿਆਂ ਤੋਂ ਜਿਹੜਿਆਂ ਨੂੰ ਆਪਾਂ ਫੋਲੋ ਕਰਦੇ ਹਾਂ ਉਹਨਾਂ ਨੂੰ ਕਹਿੰਦੇ ਕਿ ਬਾਈ ਸਿਆਣਿਆਂ 'ਚ ਬਹਿੰਦੇ ਹੋ ਸਿਆਣਿਆਂ ਵਰਗੇ ਹੋ ਜਾਓ ਬੱਚਿਆਂ 'ਚ ਬਹਿੰਦੇ ਹੋ ਬੱਚਿਆਂ ਵਰਗੇ ਹੋ ਜਾਓ ਆਪਾਂ ਆਮ ਹੀ ਗੱਲਾਂ ਆਪਣੇ ਵੱਡਿਆਂ ਵਡੇਰਿਆਂ ਦੀਆਂ ਜਾਂ ਕਿਸੇ ਸੂਝਵਾਨ ਬੰਦੇ ਦੀਆਂ ਕਹਿ ਦਿੰਦੇ ਅਗਲਾ ਆਪਾਂ ਨੂੰ ਕਹਿ ਦਿੰਦੇ ਹੁੰਦੇ ਸੀ ਇੱਦਾਂ ਤਾਂ ਫਿਰ ਹੁਣ ਫੰਡਾ ਹੋਈ ਆ ਵੀ ਆਪਣੇ ਜਮੋਸ਼ਨ ਮਾਲਕ ਵੱਲੋਂ ਸਾਰੇ ਠੀਕ ਆ ਜੇ ਇਹ ਜੀ ਸੰਗਤ 'ਚ ਜਿਹੋ ਜੀ ਜਗ੍ਹਾ 'ਤੇ ਹੋਈਦਾ ਤਾਂ ਆਪਦੇ ਆਪ ਢਲ ਜਾਈਦਾ ਬਾਕੀ ਮਾੜਾ ਮੋਟਾ ਜਿਵੇਂ ਮੈਥਡ ਐਕਟਿੰਗ ਕੋਰਸ ਆ ਹੈ ਨਾ ਉਹ ਐਕਟਿੰਗ ਤਾਂ ਹੈ ਹੀ ਚਲੋ ਐਕਟਿੰਗ ਕਹਿੰਦੇ ਵੈਸੇ ਉਹ ਐਕਟਿੰਗ ਨਹੀਂ ਮੈਥਡ ਐਕਟਿੰਗ ਐਕਟਿੰਗ ਕਰਨ ਵਾਲੇ ਹੀ ਕਹਿੰਦੇ ਆ ਵੀ ਜੋ ਹੈ ਸੱਚ ਉਹ ਮੇਰੀ ਰੀਅਲੀ ਕਰੋ ਹੈ ਨਾ ਆਪਣੇ ਆਲੇ ਆਲੇ ਦੁਆਲੇ ਕੋਈ ਚੱਲਦਾ ਹੁੰਦਾ ਜੋ ਲਿਖਦੇ ਹੁੰਦੇ ਜਾਂ ਫਿਲਮਾਉਂਦੇ ਹੁੰਦੇ ਉਹਨਾਂ ਚੀਜ਼ਾਂ ਤੋਂ ਵੀ ਸਮਝ ਮਿਲੀ ਜਾਂਦੀ ਹੈ ਇਹ ਚੀਜ਼ ਵੀ ਬੜਾ ਵੀ ਆਪਾਂ ਇਸ ਤਰੀਕੇ ਨਾਲ ਆਹ ਚੀਜ਼ ਆਪਾਂ ਕਰਨੀ ਹੈ ਤੇ ਆਹ ਨਹੀਂ ਕਰਨੀ ਤਾਂ ਉਹ ਬਿਸਲਮੁੜ ਕੋਰਸ ਵਾਲਾ ਜਿਹੜਾ ਉਹਨੇ ਵੀ ਕਾਫੀ ਜ਼ਿਆਦਾ ਮਤਲਬ ਆਪਾਂ ਨੂੰ ਰਾਹ ਤੇ ਕੀਤਾ ਸਹੀ ਰਸਤੇ ਤੇ ਕੀਤਾ ਵੀ ਲੈਫਟ ਰਾਈਟ ਵਾਲਾ ਨਾ ਪੜ ਕੇ ਤਾਂ ਕਰਕੇ ਹੁਣ ਆਪਾਂ ਸਿੱਧੇ ਗਾਣ ਤੇ ਇਸੇ ਟਰੈਕ ਤੇ ਚੜੇ ਪਏ ਅੱਛਾ ਤੁਹਾਡਾ ਜਦੋਂ ਮੈਂ ਜ਼ਿਕਰ ਕੀਤਾ ਨਾ ਕਿ ਸਾਡੀ ਵੀ ਮਜਬੂਰੀ ਸੀ ਹਨਾ ਉਦੋਂ ਬੜੀ ਜਵਾਨ ਤੇ ਸੀ ਤੁਹਾਡਾ ਤੁਹਾਡੀ ਜਵਾਨੀ ਵੀ ਜਵਾਨ ਤੇ ਸੀ ਉਦੋਂ ਫਿਰ ਕੋਈ ਇਹ ਚੀਜ਼ ਦਿਲ ਦਿਲ ਟੁੱਟਿਆ ਸੀ ਉਦੋਂ ਜਾ ਉਹ ਚੀਜ਼ ਯਾਦ ਕਰਕੇ ਇਹ ਵੀਰੇ ਸਾਰਿਆਂ ਨਾਲ ਹੀ ਹੁੰਦਾ ਹਨਾ ਸਾਰਿਆਂ ਨਾਲ ਹੀ ਹੁੰਦਾ ਇਹ ਤਾਂ ਇਹ ਵੀ ਇੱਕ ਯੂਨੀਵਰਸਲ ਟਰੁੱਥ ਆ ਵੀ ਹਰ ਬੰਦੇ ਦੀ ਲਾਈਫ ਦੇ ਵਿੱਚ ਇਹ ਵੀ ਚੀਜ਼ਾਂ ਚੰਗੀ ਚੰਗੀ ਚੀਜ਼ ਵੀ ਹੁੰਦੀ ਹੈ ਹਾਂਜੀ ਤੇ ਉਹ ਇਦਾਂ ਸੀ ਬਾਈ ਹੁੰਦਾ ਸੀ ਸੀ ਤੇ ਉਹ ਵੀ ਫੀਲ ਰਹਿੰਦਾ ਇੱਕ ਬੰਦੇ ਦੇ ਤੇ ਵੈਸੇ ਮੇਰੀ ਇੱਕ ਜਿਵੇਂ ਇੱਕ ਹੋਰ ਤੁਹਾਨੂੰ ਚੀਜ਼ ਦੱਸਾਂ ਵੀ ਮੇਰੇ ਇੱਕ ਬਹੁਤ ਬੀਟ ਸੌਂਗ ਚਲੋ ਚਾਹੇ ਜਿੰਨੇ ਵੀ ਮਰਜ਼ੀ ਚਲੋ ਚੱਲੀ ਜਾਂਦੇ ਆ ਵਧੀਆ ਜ਼ਰੂਰੀ ਨੇ ਉਹ ਪਰ ਮੈਨੂੰ ਸੈਡ ਸੌਂਗ ਗਾ ਕੇ ਜਾਂ ਲਿਖ ਕੇ ਜਿਹੜੀ ਮੈਨੂੰ ਸੈਟੀਸਫੈਕਸ਼ਨ ਮਿਲਦੀ ਆ ਮੈਨੂੰ ਲੱਗਦਾ ਉਹ ਦੁਨੀਆ ਦੀ ਸਭ ਤੋਂ ਘੈਂਟ ਜਾਂ ਅਸੀਮ ਇੱਕ ਫੀਲਿੰਗ ਆ ਮੇਰੇ ਵਾਸਤੇ ਮੈਨੂੰ ਬਹੁਤ ਵਧੀਆ ਲੱਗਦਾ ਮੈਂ ਸਾਬਰਕੋਟੀ ਸਾਹਿਬ ਹੋਰ ਬਹੁਤ ਕਲਾਕਾਰ ਜਿਹੜੇ ਫਿਰੋਜ਼ ਖਾਨ ਸਾਹਿਬ ਹੋ ਗਏ ਦੁਰਗਾ ਕਿਲਾ ਜੀ ਗੁਰਬਖਸ਼ ਸ਼ੌਂਕੀ ਸਾਹਿਬ ਮੇਰੇ ਉਸਤਾਦ ਜੀ ਹੋਰ ਬਹੁਤ ਇਹੋ ਜਿਹੇ ਜਿਹੜੇ ਸੰਤੂਰ ਸਿਕੰਦਰ ਭਾਜੀ ਭਾਈ ਜੀ ਪੂਰੇ ਹੋ ਗਏ ਪਰਮਾਤਮਾ ਰਾਜੀ ਰੱਖੀ ਇਹਨਾਂ ਦੀ ਰੂਹ ਇੱਦਾਂ ਮਤਲਬ ਉਹਨਾਂ ਨੂੰ ਫੋਲੋ ਸੁਣਦੇ ਕਰਦੇ ਉਹਨਾਂ ਲੋਕਾਂ ਨੂੰ ਜ਼ਿਆਦਾ ਰਹੇ ਜੇ ਕਹਾਂ ਵੀ ਸਿਰਫ ਇੱਕ ਦਿਲ ਟੁੱਟਣ ਵਾਲੀ ਜਾਂ ਕੋਈ ਉਹੀ ਗੱਲ ਕਰਕੇ ਮੈਨੂੰ ਇਹ ਵਧੀਆ ਲੱਗਦਾ ਉਹ ਉੱਦਾਂ ਦੀ ਗੱਲ ਵੀ ਨਹੀਂ ਹੈਗੀ ਮੈਂ ਸੁਣਦਾ ਬਹੁਤ ਸੀ ਇੱਦਾਂ ਦੇ ਪਹਿਲਾਂ ਜਦੋਂ ਕੋਈ ਗੱਲ ਇਹੋ ਜਿਹੀ ਨਹੀਂ ਵੀ ਸੀ ਛੋਟਾ ਵੀ ਹੁੰਦਾ ਸੀ ਉਦੋਂ ਵੀ ਮੈਂ ਇਹਨਾਂ ਸਿੰਗਰਾਂ ਨੂੰ ਸੁਣਦਾ ਰਿਹਾ ਹਾਂ ਅਤੇ ਮਨ ਦੀ ਜਿਵੇਂ ਹੁੰਦੀ ਆ ਬੰਦੇ ਨੂੰ ਜੋ ਚੀਜ਼ ਪਸੰਦ ਹੁੰਦੀ ਆ ਬੰਦਾ ਸੁਣਨ ਦਾ ਟਰਾਂਸਪੋਰਟ ਦਾ ਕੰਮ ਸੀ ਆਪਣੇ ਗੱਡੀ ਹੁੰਦੀ ਗੱਡੀਆਂ ਹੁੰਦੀਆਂ ਸੀ ਰੀਲ ਪਈ ਹੋਣੀ ਕਦੇ ਗੱਡੀ ਘਰੇ ਖੜੀ ਹੁੰਦੀ ਡੈਕ ਹੁੰਦੇ ਉਹ ਜਾ ਕੇ ਪਾ ਲੈਣੀ ਤਾਂ ਉਦੋਂ ਵੀ ਮੈਨੂੰ ਇਹ ਜੀ ਪਸੰਦ ਲੱਗ ਮਾਹੌਲ ਉਦਾਂ ਦਾ ਗ੍ਰੇਟ ਹਾਂ ਤੇ ਉਹ ਉਦਾਂ ਦੀ ਵਧੀਆ ਲੱਗਦਾ ਆ ਤੇ ਦਿਲ ਜਿੱਦਾਂ ਟੁੱਟਣ ਵਾਲੀ ਗੱਲ ਉਹ ਵੀ ਸਾਰਿਆਂ ਨਾਲ ਹੀ ਹੁੰਦਾ ਆਪਣੇ ਨਾਲ ਵੀ ਹੋਇਆ ਇੱਕ ਵਾਰੀ ਨਹੀਂ ਕਈ ਵਾਰੀ ਟੁੱਟਿਆ ਚਲੋ ਚੰਗੀ ਗੱਲ ਉਹ ਵੀ ਇੱਕ ਮੂਵਮੈਂਟ ਚੰਗੇ ਹੁੰਦੇ ਜਿਹੜਾ ਸਾਰੀ ਜ਼ਿੰਦਗੀ ਨਾਲ ਚੱਲਦੇ ਸੋ ਵੀਰੇ ਬੰਬੇ ਜਾਣ
ਪਟਿਆਲੇ ਜਿੰਮ ਦੇ ਵਿੱਚ ਐਕਸਰਸਾਈਜ਼ ਕਰਨ ਲੱਗੇ, ਉੱਥੇ ਬਿੰਦੇ ਨਾਲ ਮੇਰੀ ਨੇੜਤਾ ਹੋ ਗਈ, ਪਿਆਰ ਉਹਦੇ ਨਾਲ ਵਧੀਆ ਬਣਿਆ। ਉਹ ਮੈਨੂੰ ਬੜਾ ਕਹੀ ਜਾ ਕਰੇ, ਬਾਈ ਤੂੰ ਯਾਰ ਤੂੰ ਫਿਲਮਾਂ 'ਚ ਜਾ, ਤੂੰ ਗਾਣਿਆਂ 'ਚ ਮਾਡਲਿੰਗ ਕਰ, ਜਾਂ ਤੇਰੀ ਐਂ ਪਰਸਨੈਲਿਟੀ ਹੈ ਨਾ, ਐਕਸਰਸਾਈਜ਼ ਲਾਉਂਦੇ ਹੁੰਦੇ ਨਾਲ ਇਕੱਠੇ। ਉਹਨੇ ਬਹੁਤ ਹੀ ਜ਼ਿਆਦਾ ਮੇਰਾ ਮੂਡ, ਮਤਲਬ ਉਹਨੇ ਮੈਨੂੰ ਐਂ ਬਣਾ ਦੇਣਾ, ਮੈਨੂੰ ਐਂ ਲੱਗਣਾ ਵੀ ਨਹੀਂ ਯਾਰ ਵੀ ਮੈਂ ਤਾਂ ਸਲਮਾਨ ਖਾਨ ਹੈ, ਮੈਂ ਤਾਂ ਉਹਨੇ ਨਾ ਬਾਈ ਇੰਨੀ ਘੈਂਟ ਰੁਕ ਬਾਈ ਐਂ ਤੇਰੇ ਜੋ ਹੈ ਨਾ ਕਹੀ ਜਾਣਾ। ਫਿਰ ਉਹ ਕਰਦੇ ਕਰਾਉਂਦੇ ਇੱਕ ਟਾਈਮ ਮੈਨੂੰ ਲੱਗਿਆ ਵੀ ਆਹ ਟਾਈਮ ਲੰਘੀ ਜਾਂਦਾ ਵੀ ਹੁਣ ਮੈਨੂੰ ਕੁਛ ਕਰਨਾ ਚਾਹੀਦਾ, ਵੀ ਸ਼ਾਇਦ ਮੈਨੂੰ ਮੇਰੇ ਕੋਲ ਥੋੜ੍ਹਾ ਟਾਈਮ ਹੈਗਾ ਵੀ ਸਟੱਡੀ ਤੋਂ ਬਾਅਦ ਮੈਨੂੰ ਸ਼ਾਇਦ ਗਾਣੇ ਵਾਲਾ ਜਾਂ ਕੁਛ ਸਿੱਖਣ ਵਾਲਾ ਜਾਂ ਕੁਛ ਇਸ ਚੀਜ਼ ਪਾਸੇ ਜਾਣਾ ਚਾਹੀਦਾ। ਫਿਰ ਮੈਂ ਬਿੰਦੇ ਨਾਲ ਇਸ ਚੀਜ਼ ਬਾਰੇ ਗੱਲ ਕੀਤੀ, ਉਹ ਬਿੰਦੇ ਨੇ ਮੇਰੀ ਪਹਿਲੀ ਫੇਸਬੁੱਕ ਬਣਾਈ ਜਿਹੜੀ ਅੱਜ ਫੇਸਬੁੱਕ ਚੱਲ ਰਹੀ ਹੈ, ਬਿੰਦੇ ਨੇ ਬਣਾਈ ਹੋਈ ਹੈ। ਅੱਛਾ, ਈਮੇਲ ਆਈਡੀ ਪਹਿਲੀ ਉਹਨੇ ਬਣਾਈ, ਉਹਨੇ ਮੇਰਾ ਜੋ ਕਿਉਂਕਿ ਮੈਨੂੰ ਇੰਗਲਿਸ਼ ਉੰਗਲਿਸ਼ ਦੀ ਪ੍ਰੋਬਲਮ ਹੀ ਸੀ, ਆਪਾਂ ਨੂੰ ਉੱਥੇ ਸਾਰਿਆਂ ਨੂੰ ਇੰਗਲਿਸ਼ ਸੀ, ਅਤੇ ਉਹਨੇ ਸਾਰਾ ਕੁਛ ਮੇਰੇ ਮੇਲ ਕੀਤੀ, ਐਡਮਿਸ਼ਨ ਜਿਹੜੀ ਅਪੁਆਇੰਟਮੈਂਟ ਵਗੈਰਾ ਇੰਟਰਵਿਊ ਵਗੈਰਾ ਜੋ ਸਾਰਾ ਕੁਛ ਉਹਨੇ ਮੈਨੇਜ ਕੀਤਾ। ਉਹਨੇ ਮੈਨੂੰ ਦੱਸਿਆ ਵੀ ਜਾ ਬਾਈ ਇੱਦਾਂ ਜਾਣਾ, ਜਾਂ ਜਿਹੜੀਆਂ ਵੀ ਫੋਰਮੈਲਿਟੀਆਂ ਉੱਥੇ ਦਾਖਲੇ ਵਾਸਤੇ ਸੀਗੀਆਂ ਵਿਸਲਿੰਗ ਬੋਰਡ ਦੇ ਵਿੱਚ, ਉਹਨੇ ਮੇਰੀਆਂ ਪਤਾ ਕੀਤੀਆਂ, ਉਹਨੇ ਕੰਟੈਕਟ ਕੀਤਾ, ਉਹਨੇ ਮੈਨੂੰ ਦੱਸਿਆ। ਮੈਂ ਤਾਂ ਸਿਰਫ ਜਾ ਕੇ ਉੱਥੇ ਮਤਲਬ ਆਪਦੀ ਇੰਟਰਵਿਊ ਟਾਈਪ ਜੋ ਚੀਜ਼ਾਂ ਹੁੰਦੀਆਂ ਫੋਰਮੈਲਿਟੀਆਂ ਉਹ ਕੀਤੀਆਂ ਹੈ ਨਾ। ਉਹ ਬਿੰਦੇ ਨੇ ਮਤਲਬ ਮੇਰੇ ਅੰਦਰ ਕੀੜਾ ਫੁੱਲ, ਆਪਦੇ ਅੰਦਰ ਤਾਂ ਹੁੰਦਾ ਹੀ ਹਰੇਕ ਬੰਦੇ ਦੇ ਅੰਦਰ ਹੀਰੋ ਤਾਂ ਹੈਗਾ ਹੀ ਹੈ ਨਾ, ਵਿਲਨ ਵੀ ਹੈ, ਹੀਰੋ ਵੀ ਹੈ। ਉਹਨੇ ਮੇਰੇ ਅੰਦਰ ਬਹੁਤ ਜ਼ਿਆਦਾ ਮਤਲਬ ਇਸ ਚੀਜ਼ ਦੀ ਮੈਨੂੰ ਬਹੁਤ ਜ਼ਿਆਦਾ ਧੱਕਿਆ ਵੀ, ਫੋਰਸਫੁਲੀਏ ਕਹਿ ਲਓ ਭਾਈ ਤੂੰ ਫਿਲਮਾਂ ਦਾ ਕਰੋ, ਟਾਈਮ ਖਰਾਬ ਕਰੀ ਜਾਂਦਾ ਯਾਰ ਬਾਈ ਤੂੰ ਐਂ ਕਰ ਲਾ। ਬਸ ਉਦੋਂ ਮੈਂ ਬੰਬੇ ਗਿਆ ਅਤੇ ਉਦੋਂ ਬਿੰਦੇ ਦਾ ਵੀ ਕੰਟੈਕਟ, ਅੱਜ ਤੱਕ ਬਿੰਦੇ ਨਾਲ ਦੁਬਾਰਾ ਗੱਲ ਨਹੀਂ ਹੋਈ। ਅੱਛਾ, ਅਤੇ ਮੈਂ ਬਿੰਦੇ ਨੂੰ ਵੀ ਕਹਿਣਾ ਚਾਹੂੰਗਾ ਇਸ ਇੰਟਰਵਿਊ 'ਚ ਵੀ, ਬਿੰਦੇ ਭਰਾ ਕੰਟੈਕਟ ਕਰੀ, ਅਤੇ ਮੈਨੂੰ ਮੈਸੇਜ ਕਰੀਏ ਤੇਰਾ ਤੁਹਾਡੇ ਕਰਕੇ ਤੁਸੀਂ ਉਹ ਚੀਜ਼ ਨੂੰ ਜੇ ਜਿੱਦਾਂ ਕਹਿੰਦੇ ਹੱਲਾ ਸ਼ੇਰੀ ਦਿੱਤੀ ਤਾਂ। ਹਾਂ, ਉਹਨੇ ਹੱਲਾ ਸ਼ੇਰੀ ਬਹੁਤ ਜ਼ਿਆਦਾ ਦਿੱਤੀ, ਬਹੁਤ ਜ਼ਿਆਦਾ ਮਤਲਬ ਅਗਲਾ ਟਾਈਮ ਕੱਢ ਕੇ ਮਤਲਬ ਫੋਨ ਫਾਨ ਸਾਰਾ ਕੁਛ ਉਹਨੇ ਮੇਰਾ ਅਰੇਂਜ ਕੀਤਾ ਵੀ ਮੈਂ ਉੱਥੇ ਦਾਖਲਾ ਮੇਰਾ ਹੋ ਸਕੇ, ਅਤੇ ਉਹ ਤੋਂ ਬਾਅਦ ਫਿਰ ਦੁਬਾਰਾ ਗੱਲ ਵੀ ਨਹੀਂ ਹੋਈ ਬਿੰਦੇ ਨਾਲ। ਬਸ ਉਦੋਂ ਦੋ ਤਿੰਨ ਮਹੀਨੇ ਉਦੋਂ ਗੱਲ ਹੁੰਦੀ ਰਹੀ, ਉਦੋਂ ਮੈਂ ਬੰਬੇ ਉੱਥੇ ਸਾਰੇ ਆਪਦੀ ਲਾਈਫ 'ਚ ਬਿਜ਼ੀ ਹੋ ਜਾਂਦੇ ਕਿਉਂਕਿ ਚੱਲੀ ਜਾਂਦਾ, ਅਤੇ ਇੱਦਾਂ ਬਸ ਉੱਥੇ ਇੱਛਾ ਸੀਗੀ, ਭਰਾ ਨੇ ਰਾਹ ਦਿੱਤਾ, ਮਾਲਕ ਨੇ ਬਣਤ ਬਣਾਤੀ, ਅਤੇ ਆਪਾਂ ਪਹੁੰਚ ਗਏ ਉੱਥੇ। ਸੋ ਵੀਰੇ ਜਦੋਂ ਅਸੀਂ ਜਾਂਦੇ ਹਾਂ ਨਾ ਬੰਬੇ ਦਾ ਜ਼ਿਕਰ ਹੁੰਦਾ ਤਾਂ ਅਸੀਂ ਯਾਰ ਫਲਾਣੇ ਐਕਟਰ ਨੂੰ ਨਾ ਘਰ ਦੇਖੀ ਜਾ ਕੇ, ਧਰਮਿੰਦਰ ਜੀ ਦਾ ਦੇਖੀਏ ਕਿਵੇਂ ਦੇ ਮਾਹੌਲ 'ਚ ਰਹਿੰਦੇ ਨੇ, ਕਦੇ ਗਿਓ ਤੁਹਾਡੇ ਜਾਣ ਚਾਹੀਦਾ ਸੀ, ਇੱਕ ਵਾਰੀ ਜਾ ਕੇ ਜ਼ਰੂਰ ਆਵਾਂਗੇ। ਬਹੁਤ ਬਹੁਤ ਮੈਂ ਵੀਰੇ ਜਦੋਂ ਆਪਾਂ ਪਹਿਲਾਂ ਇਸ ਗਾਇਕੀ ਦੀ ਮਤਲਬ ਪ੍ਰੋਫੈਸ਼ਨ ਜਾਂ ਹੁਣ ਇਸ ਫਿਲਮ ਵਾਲੇ ਸਿੱਖਣ ਵਾਲੇ ਕੋਰਸ ਦੇ ਵਿੱਚ ਐਡਮਿਸ਼ਨ ਲੈਣ ਤੋਂ ਪਹਿਲਾਂ ਬਾਕਸਿੰਗ ਦੇ ਕੰਪੀਟੀਸ਼ਨ ਖੇਡਣ ਦੇ ਉੱਤੇ ਦੋ ਤਿੰਨ ਇੰਟਰਵਸਟੀਆਂ ਹੋਈਆਂ ਸਾਡੀਆਂ, ਇੱਕ ਮੀਰਾ ਬਾਈ ਮੁੰਬਈ, ਇੱਕ ਕੰਪੀਟੀਸ਼ਨ ਵੀ ਹੁੰਦਾ ਹੁੰਦਾ ਇਨਵੀਟੇਸ਼ਨ, ਤਾਂ ਤਿੰਨ ਚਾਰ ਵਾਰ ਕੰਪੀਟੀਸ਼ਨ ਖੇਡਣ ਅਸੀਂ ਗਏ ਹਾਂ ਉੱਥੇ, ਆਲ ਇੰਡੀਆ ਇੰਟਰ ਯੂਨੀਵਰਸਿਟੀ ਗਏ ਹਾਂ ਦੋ ਵਾਰੀ ਤਾਂ, ਅਤੇ ਇੱਕ ਵਾਰੀ ਮੀਰਾ ਤਾਈ ਆਲ ਇੰਡੀਆ ਇਨਵੀਟੇਸ਼ਨ ਬਾਕਸਿੰਗ ਚੈਂਪੀਅਨਸ਼ਿਪ ਸੀ ਉੱਥੇ। ਜਦੋਂ ਅਸੀਂ ਸਾਰੇ ਬਾਕਸਿੰਗ ਵਾਲੇ ਪੰਜਾਬ ਵਾਲੇ ਕਈ ਭਰਾ, ਹੁਣ ਕਈ ਏਸ਼ੀਅਨ ਮੈਡਲਿਸਟ ਹੋ ਚੁੱਕੇ ਨੇ, ਕਈ ਕਾਮਨਵੈਲਥ ਕਈ ਪੋਸਟਾਂ 'ਤੇ ਵੱਡੇ ਵੱਡੇ ਅਫਸਰ ਬਣ ਚੁੱਕੇ ਨੇ, ਅਤੇ ਉਹ ਸਾਰੇ ਅਸੀਂ ਸਾਰੇ ਉਤਰਨ ਸਾਰ ਪਹਿਲਾਂ ਬੈਗ ਉਤਰ ਕੇ ਪਹਿਲਾਂ ਚਲੋ ਧਰਮਿੰਦਰ ਦੇ ਘਰੇ, ਪਹਿਲਾਂ ਧਰਮਿੰਦਰ ਉੱਥੇ ਗੀੜੇ ਗੁੜੇ ਕੱਢੀ ਜਾਣੇ, ਫਿਰ ਅਮਿਤਾਬ ਬੱਚਨ ਦੇ, ਫਿਰ ਸਲਵਾਰ ਖਾਨ ਦਾ ਘਰ ਵੀ ਦੇਖ ਕੇ ਆਏ, ਸ਼ਾਹਰੁਖ ਖਾਨ ਦਾ ਘਰ ਵੀ ਦੇਖ ਕੇ, ਸਾਰੇ ਐਂ ਸੀਗਾ, ਅਤੇ ਜਾਂਦੇ ਉਹ ਬਹੁਤ ਪਹਿਲਾਂ ਕਰ ਲਈਆਂ ਸੀ, ਮਤਲਬ ਜਦੋਂ 2010 ਦੇ ਵਿੱਚ ਮੈਂ ਐਡਮਿਸ਼ਨ ਲੈਣ ਗਿਆ ਉਦੋਂ ਤੱਕ ਥੋੜ੍ਹਾ ਇੰਨਾ ਨਹੀਂ ਸੀ ਰਿਹਾ ਕਰੇਜ਼, ਕਿਉਂਕਿ ਉਦੋਂ ਤੱਕ ਕਾਫੀ ਵਾਰ ਉਹ ਚੀਜ਼ਾਂ ਹੋ ਗਈਆਂ ਸੀਗੀਆਂ, ਪਰ ਅਗਾਂਹ ਗਏ ਬਹੁਤ ਜਾਣ ਸਾਰ ਪਹਿਲਾਂ ਬੰਬੇ, ਜਦੋਂ ਪਹਿਲਾਂ ਜਾਣ ਦਾ ਕੰਪੀਟੀਸ਼ਨ ਦੇ ਥਰੂ ਮੌਕਾ ਮਿਲਿਆ ਤਾਂ ਉੱਥੇ ਪੂਰਾ ਜਿੰਨੇ ਵੀ ਐਕਟਰ ਦਾ ਪਤਾ ਲੱਗਦਾ ਇਹਦਾ ਐਕਟਰ ਦਾ ਘਰ ਇੱਥੇ ਨੇੜੇ, ਚਲੋ ਜੀ ਉੱਧਰ ਵਿਹਲੇ ਹੋ ਕੇ ਨਾਲੇ ਉੱਧਰ ਸਾਰੇ। ਅੱਛਾ, ਸਾਨੂੰ ਇੱਕ ਹੋਰ ਗੱਲ ਪਤਾ ਲੱਗੀ, ਕਹਿੰਦੇ ਸੰਜੇ ਦੱਤ ਨਾਲ ਬੜਾ ਪਿਆਰ ਹੈ ਤੁਹਾਡਾ। ਸੰਜੇ ਨਹੀਂ, ਪਿਆਰ ਵਾਲੀ ਤਾਂ ਨਹੀਂ, ਤੁਸੀਂ ਫਿਲਮ ਕੀਤੀ ਸੀ ਸਨ ਆਫ ਸਰਦਾਰ, ਪਿਆਰ ਵਾਲੀ ਤਾਂ ਨਹੀਂ, ਉਹ ਬਹੁਤ ਵੱਡੇ ਲੋਕ ਆ, ਆਪਾਂ ਥੋੜ੍ਹਾ ਟਾਈਮ ਉਹਨਾਂ ਦੇ ਨੇੜੇ ਵੀ ਰਹਿ ਸਕੇ, ਆਪਣੀ ਕੁਛ ਕਿਸਮਤੀ ਸੀ, ਮੈਂ ਆਪਣਾ ਤਾਂ ਪਸੰਦ ਕਰਦੇ ਸੀ ਉਹਨਾਂ ਨੂੰ ਛੋਟੇ ਹੁੰਦੇ ਤੋਂ ਹੀ ਹੈ ਨਾ, ਜਿਵੇਂ ਸਾਰੇ ਆਪਣੇ ਸੰਜੇ ਸਾਹਿਬ ਨੂੰ ਪਸੰਦ, ਉਹਨਾਂ ਦਾ ਵੀ ਜ਼ਿੰਦਗੀ ਬੜੀ ਸਟਰਗਲ ਭਰਪੂਰ ਹੀ ਰਹੀ ਆ, ਅਤੇ ਬੜੇ ਵਧੀਆ, ਬਹੁਤ ਵਧੀਆ ਪਰਸਨ ਨੇ ਉਹ, ਬਹੁਤ ਜ਼ਿਆਦਾ ਵਧੀਆ। ਜਦੋਂ ਆਪਣਾ ਮਤਲਬ ਸਨ ਆਫ ਸਰਦਾਰ ਫਿਲਮ ਦਾ ਹੋਇਆ ਉਹਨਾਂ ਨਾਲ, ਤਾਂ ਉਹਨਾਂ ਨਾਲ ਉਦੋਂ ਰਹਿਣ ਦਾ ਥੋੜ੍ਹਾ ਮੌਕਾ ਮਿਲਿਆ ਕਾਫੀ, ਅਤੇ ਬੜਾ ਵਧੀਆ ਰਿਹਾ, ਜਿਵੇਂ ਕਹਿੰਦੇ ਵੀ ਬਹੁਤ ਆਪਾਂ ਤਾਂ ਸ਼ਾਇਦ ਉਹਨਾਂ ਦੀ ਨਜ਼ਰ 'ਚ ਵੀ ਨਾ ਹੋਈ ਹੈ ਨਾ, ਜੇ ਚਲੋ ਆਪਾਂ ਅਗਲਾ ਕਹਿ ਜਾਣਦੇ ਵੀ ਹੋਣਗੇ ਵੀ ਪਤਾ ਹੀ ਹੈ ਚਲੋ, ਅਤੇ ਪਰ ਹੁਣ ਆਪਾਂ ਆਪਦੇ ਮੂੰਹ ਨਾਲ ਕੀ ਕਹਿੰਦੇ, ਕਿਉਂਕਿ ਉਹਨਾਂ ਨੂੰ ਤਾਂ ਇੰਨੇ ਮਿਲਦੇ ਆ, ਕੋਈ ਮੈਂ ਸਾਲ ਜਾਂ 2 ਸਾਲ ਤਾਂ ਰਿਹਾ ਨਹੀਂ ਹੈ ਨਾ ਉਹਨਾਂ ਨਾਲ, ਪਰ ਐਂ ਵੀ ਬਹੁਤ ਅੱਛੀ ਕਿਸਮਤ ਸੀ ਵੀ ਜਿਹੜਾ ਮੈਂ ਕੁਛ ਪਲ ਵੀ ਉਹਨਾਂ ਦੇ ਨਾਲ ਲੰਘਾਏ, ਉਹਨਾਂ ਦੀ ਗੱਲਾਂ ਸੁਣੀਆਂ ਵੀ, ਅਤੇ ਉਹਨਾਂ ਨੂੰ ਨੇੜਿਓਂ ਦੇਖ ਕੇ, ਅਤੇ ਬਹੁਤ ਮੈਂ ਖੁਸ਼ਕਿਸਮਤ ਮਹਿਸੂਸ ਕਰ। ਕਿਵੇਂ ਦੀ ਫੀਲਿੰਗ ਸੀ ਜਦੋਂ ਆਪਾਂ ਇੱਕ ਸਾਨੂੰ ਚਾਹੁੰਦਾ ਯਾਰ ਫੋਟੋ ਕਰਾਈਏ, ਤੂੰ ਤਾਂ ਫੋਟੋ ਪਾ, ਤੁਸੀਂ ਬੈਠੇ ਹੋ ਗੱਲਾਂ ਬਾਤਾਂ ਕੀਤੀਆਂ, ਕਿੰਨਾ ਕੁ ਚਾਅ ਸੀਗਾ ਜਾਂ ਕਿਹੋ ਜਿਹੀ ਫਿਰ ਗੱਲਬਾਤ ਹੋਈ? ਮੈਂ ਤਾਂ ਵੀਰ ਜੀ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ ਵੀ ਜਦੋਂ ਉੱਥੇ ਸ਼ੂਟਿੰਗ ਚੱਲਦੀ ਪਹਿਲੇ ਤਾਂ 1-2 ਦਿਨ ਤਾਂ ਹੀ ਗਏ ਵੀ ਮੈਂ ਦੇਖੀਏ ਜਾਂਦਾ ਸੀ। ਅੱਛਾ, ਇਹ ਨੇੜੇ ਦੇਖ ਲਾਂ, ਫਿਰ ਥੋੜ੍ਹਾ ਹੁੰਦਾ ਵੀ ਜਦੋਂ ਆਪਾਂ ਜਿਹੜੇ ਬੰਦੇ ਨੂੰ ਪਸੰਦ ਕਰਦੇ ਹਾਂ ਜਾਂ ਫੋਲੋ ਕਰਦੇ ਹਾਂ ਤਾਂ ਉਹ ਕੀ ਕਹਿੰਦਾ ਕੀ ਬੋਲਦਾ ਕਿਵੇਂ ਰਿਐਕਟ ਕਰਦਾ, ਉਹ ਚੀਜ਼ਾਂ ਹੌਲੀ ਹੌਲੀ ਜਿਵੇਂ ਨੋਰਮਲ ਕਨਵਰਸੇਸ਼ਨ ਹੋ ਜਾਂਦੀ, ਵਿਆਹ ਕਰ ਲਓ ਸੀਨ ਸੀ ਇਕੱਠੇ, ਤਾਂ ਉਹਦੇ ਵਿੱਚ ਆ ਜਾਣਾ ਵੀ ਜ਼ਰਾ ਜਿਹਾ ਇਹ
ਆਪਾਂ ਨੂੰ ਕਾਸਟ ਕੀਤਾ ਸੀ ਉਹਨਾਂ ਨੇ ਤੇ ਉੱਥੋਂ ਫਿਰ ਆਪਣਾ ਦੂਜਾ ਹੋਇਆ ਸੀਗਾ ਸਨ ਆਫ ਸਰਦਾਰ ਚ ਅਜੇ ਦੇਵਗਨ ਪ੍ਰੋਡਕਸ਼ਨ ਹਾਊਸ ਚ ਉਹ ਤੋਂ ਬਾਅਦ ਤੀਜੀ ਫਿਲਮ ਆਪਣੀ ਸੀਗੀ ਹੌਲੀਡੇ ਹੌਲੀਡੇ ਕਿਉਂਕਿ ਜਿਹੜੀ ਇੰਡੀਅਨ ਸੋਲਜਰ ਫਿਲਮ ਆ ਇਹ ਹੌਲੀਡੇ ਉਹਦਾ ਹੀ ਰੀਮੇਕ ਹੈ ਇੰਡੀਅਨ ਸੋਲਜਰ ਤਾਮਿਲ ਫਿਲਮ ਦਾ ਰੀਮੇਕ ਸੀਗਾ ਇਹ ਸਨ ਆਫ ਸਰਦਾਰ ਉਹੀ ਕਾਸਟ ਇਹਨਾਂ ਨੇ ਉੱਧਰ ਲਈ ਸੀ ਪਰ ਉਹ ਫਿਰ ਕੁਝ ਪ੍ਰੋਬਲਮ ਹੋਣ ਕਰਕੇ ਆਪਾਂ ਪ੍ਰੋਪਰ ਨਹੀਂ ਕਰ ਪਾਏ ਉਹ ਤਾਂ ਇਹ ਇੰਨਾ ਕਿ ਆਪਾਂ ਇਸੇ ਆਪਣੇ ਆਇਆ अच्छा मेरे ना जो मैं वेख रहा है मैं तुहाडा जो पहले तुहाडे गीत सुने हुए थे पहले तो वीडियो भी तुहाडे वेखे हुए थे पर जो मैं तुहानू फर्स्ट बारी आ तुहाडी लुक देखी ना तो सच्ची कहना मेरे जहन च आया नहीं यार ये लुक तो बॉम्बे वाली लुक है बॉलीवुड वाली लुक है उत्थे रह के फर्क पै जांदा है चीजां दा क्योंकि जे मैं कहां जिहड़ियां मैं चीजां कह रहा वी टाइम वेस्ट हुंदा ये सारी सिखी उत्थों आ हां वो कहंदे कर चीज करन वाली करो हां जिहड़ी दा तुहानू रिजल्ट दिखदा है जिहदा रिजल्ट ही कोई नहीं हां वो तुसीं चीज वास्ते कर रहे हो तां समझ लो वी ओ वी नकली आए नहीं कहंदे वी ना करो कोई मारे करदे आ जिन्हां नाल ਜਿਨ੍ਹਾਂ ਦੀ ਲਾਈਫ ਦੇ ਵਿੱਚ ਲੋੜ ਆ ਨੀਡ ਜਿੱਦਾਂ ਦੀ ਹੁੰਦੀ ਆਪਦੇ ਦੇ ਸ਼ੌਂਕ ਵੀ ਹੈ ਨਾ ਵੀ ਆਪਾਂ ਕਰਨੀ ਆ ਤਾਂ ਕਰਦੇ ਆ ਮੈਂ ਵੀ ਹੋ ਸਕਦਾ ਕਰ ਲਾਂ ਵੀ ਕੋਈ ਲੋੜ ਪੈ ਜਾਂਦੀ ਹੈ ਕਿਤੇ ਕੋਈ ਸੀਨ ਆ ਜਾਂਦਾ ਜਾਂ ਕੋਈ ਇਹੋ ਜਿਹੀ ਕੋਈ ਵੀ ਕਰ ਲਾਂ ਕੋਈ ਨਹੀਂ ਵੀ ਨਹੀਂ ਕਰਨੀ ਪਰ ਐਂ ਲੱਗਦਾ ਵੀ ਇਹ ਚੀਜ਼ਾਂ ਸਾਰੀਆਂ ਕਿਤੋਂ ਨਾ ਕਿਤੋਂ ਉੱਥੋਂ ਵੀ ਇਹਨਾਂ ਚੀਜ਼ਾਂ ਨਾਲ ਕੋਈ ਨਹੀਂ ਫਰਕ ਪੈਂਦਾ ਫਰਕ ਪੈਣਾ ਤੁਹਾਡੇ ਕਰਮ ਨਾਲ ਤੁਸੀਂ ਕਰਮ ਕਰਦੇ ਹੋ ਕਿੱਦਾਂ ਦਾ ਕਰਦੇ ਹੋ ਕਿੰਨੀ ਸ਼ਿੱਦਤ ਨਾਲ ਕਿੰਨੀ ਮਿਹਨਤ ਨਾਲ ਕਰਦੇ ਹੋ ਉਹਨੇ ਰਿਜ਼ਲਟ ਦੇਣਾ ਤਾਂ ਥੋੜਾ ਉਹ ਵੀ ਇੱਕ ਹੈਗਾ ਉੱਥੋਂ ਵੀ ਇਹ ਚੀਜ਼ ਦਿਮਾਗ 'ਚ ਆਈ ਕਿਤੇ ਨਾ ਕਿਤੇ ਹਾਂ ਜਦੋਂ ਜਿਹੜੀ ਚੀਜ਼ ਆਪਾਂ ਰਹਿਣੇ ਹੁੰਦੇ ਆ ਉਹ ਰੰਗ ਆਪਣੇ 'ਚ ਜ਼ਰੂਰ ਬੋਲਦਾ ਤਜਰਬਾ ਬੋਲਦਾ ਮੈਂ ਤੁਹਾਡਾ ਹੁਣ ਵੀਡੀਓ ਵੀ ਤੁਹਾਡਾ ਵੇਖ ਰਿਹਾ ਸੀ ਮੈਂ ਜੋ ਮਾਲਕ ਦੀ ਮਰਜ਼ੀ ਤੇ ਉਹ ਲੁੱਕ ਵੀ ਤੁਹਾਡੀ ਕਿਤੇ ਨਾ ਕਿਤੇ ਉਹ ਤਜਰਬਾ ਤਾਂ ਜ਼ਰੂਰ ਕਿਤੇ ਨਾ ਕਿਤੇ ਨਾਲ ਰਹਿੰਦਾ ਬਿਲਕੁਲ ਤਜਰਬਾ ਬਹੁਤ ਮੈਟਰ ਕਰਦਾ ਬਾਈ ਜੀ ਜਿਹਨੇ ਜਿੰਨੀਆਂ ਦੀਵਾਲੀਆਂ ਦੇਖੀਆਂ ਨੇ ਹਨਾ ਜੇ ਤੁਸੀਂ 40 ਦੇ ਹੋ ਤਾਂ ਤੁਸੀਂ 40 ਦੇਖੀਆਂ ਨੇ ਜੇ ਵੀਰ ਕੋਈ ਹੋਰ ਆਪਣਾ 15 ਦਾ ਤਾਂ ਉਹਨੇ 15 ਦੇਖੀਆਂ ਤੁਹਾਡੇ ਵਾਲੀ ਗੱਲ ਉਹ 40 ਦੀਵਾਲੀਆਂ ਦੇਖਣ ਤੋਂ ਬਾਅਦ ਫਿਰ ਮਤਲਬ 20 ਸਾਲ ਬਾਅਦ ਕਰੂ ਕਿਉਂਕਿ ਤਜਰਬਾ ਦਾ ਤਾਂ ਕੋਈ ਸ਼ਾਰਟਕਟ ਹੈ ਹੀ ਨਹੀਂ ਨਾ ਐਕਸਪੀਰੀਅੰਸ ਤਜਰਬਾ ਜਿਹੜਾ ਉਹ ਸਮੇਂ ਨਾਲ ਹੀ ਆਉਣਾ ਸਮਾਂ ਲੱਗਦਾ ਰਹਿਣਾ ਆਪਾਂ ਰੜਦੇ ਪੱਕਦੇ ਰਹਿਣਾ ਪੜਿਆ ਹੁੰਦਾ ਕੜਿਆ ਕਰੜਿਆ ਤੁਸੀਂ ਸਾਰਾ ਕੁਝ ਕੀਤਾ ਪੜੇ ਵੀ ਹੋ ਕੜੇ ਵੀ ਹੋ ਰੜੇ ਵੀ ਹੋ ਹਲੇ ਵੀ ਨਹੀਂ ਹਲੇ ਵੀ ਬੱਚੇ ਹੀ ਆ ਤਾਂ ਬਹੁਤ ਕਈ ਵਾਰ ਆਪਦੇ ਤੋਂ ਹਲੇ ਵੀ ਇਹ ਜੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਆਹ ਕੀ ਕਰਤਾ ਆਪ ਨੂੰ ਸੋਚਿਆ ਵੀ ਪਾਗਲਾ ਕੀ ਕਰਤਾ ਤਾਂ ਹੈ ਨਾ ਸਿੱਖਦਾ ਮਤਲਬ ਐਵੇਂ ਵੀ ਸਿੱਖਦੇ ਹੀ ਰਹਿਣਾ ਸਿਆਣੇ ਕਹਿੰਦੇ ਵੀ ਸਿਵਿਆਂ ਤੱਕ ਸਿੱਖਦੇ ਹੀ ਰਹਿਣਾ ਬੰਦੇ ਨੇ ਸੋ ਵੀਰੇ ਤੁਹਾਡਾ ਗੀਤ ਜਿਹੜਾ 6 ਤਰੀਕ ਨੂੰ ਵੀਡੀਓ ਰਿਲੀਜ਼ ਹੋਣੀ ਹੈ ਜੋ ਮਾਲਕ ਦੀ ਮਰਜ਼ੀ ਹਾਂਜੀ ਸੋ ਮੈਂ ਗੀਤ ਸੁਣਿਆ ਸੱਚੀ ਨਾ ਮੈਂ ਬਹੁਤ ਭਾਵੁਕ ਵੀ ਹੋ ਗਿਆ ਇੱਕ ਜੋ ਤੁਹਾਡਾ ਵੀਡੀਓ ਤੁਸੀਂ ਉਹ ਤਰੀਕੇ ਨਾਲ ਫਿਲਮਾਇਆ ਇੱਕ ਬਹੁਤ ਇੱਕ ਵੱਖਰੀ ਲੁੱਕ ਸੀਗੀ ਫਿਲਮੀ ਲੁੱਕ ਸੀ ਵੀਡੀਓ ਦੀ ਰਿਚ ਲੁੱਕ ਸੀਗੀ ਸੋ ਮੈਂ ਜੇ ਜਾਣਨਾ ਚਾਹਣਾ ਕਿ ਰਵੀ ਮਾਲਕ ਦੀ ਮਰਜ਼ੀ ਨਾਲ ਚੱਲਦਾ ਮੈਨੂੰ ਐਂ ਕੋ ਲੱਗਦਾ ਕਿ ਰਵੀ ਆਪਣੀ ਮਰਜ਼ੀ ਦਾ ਮਾਲਕ ਜਾਂ ਬੰਦਾ ਆਪਾਂ ਵੀਰੇ ਇੱਕ ਸੱਚੀ ਗੱਲ ਕਹਾਂ ਤਾਂ ਉਹਦੀ ਮਰਜ਼ੀ ਨਾਲ ਹੀ ਚੱਲਦਾ ਹਾਂ ਸੱਚੀ ਗੱਲ ਹੈ ਵੀਰੇ ਸੱਚੀ ਜਮੀ ਸੱਚੀ ਜੇ ਕੋਈ ਬੰਦਾ ਲੁੱਕ ਦਿਖਵਾ ਲਾ ਨਹੀਂ ਇਹਦੇ ਬੰਦਾ ਆਪਣੀ ਮਰਜ਼ੀ ਦਾ ਮਾਲਕ ਜਾਂ ਲੱਗਦਾਗਾ ਨਹੀਂ ਆਪਾਂ ਉਹਦੇ ਉਹਦੀ ਮੰਨੀ ਦੀ ਹੈ ਇਕੱਲੇ ਦੀ ਹੋਰ ਕਿਸੇ ਦਾ ਰਵੜਾ ਸੁਣੀਦਾ ਨਾ ਕੁਛ ਹੋਰ ਕਰੀਦਾ ਹਨਾ ਤੇ ਬਸ ਉੱਥੋਂ ਹੀ ਦਵਾਈ ਇਹ ਕਰੀਦੀ ਹੈ ਵੀ ਪਰਮਾਤਮਾ ਤੂੰ ਹੀ ਥਾਟ ਦੇ ਤੂੰ ਹੀ ਸੋਚ ਦੇ ਤੂੰ ਹੀ ਸਮਝ ਦੇ ਤੂੰ ਹੀ ਕਰਵਾ ਸਾਡੇ ਪੱਲੇ ਤਾਂ ਐ ਨਹੀਂ ਕੁਛ ਹੈ ਵੀ ਨਹੀਂ ਜਦੋਂ ਤੋਂ ਮਤਲਬ ਇਹੋ ਜਿਹੀ ਵਿਚਾਰਧਾਰਾ ਹੁੰਦੀ ਹੈ ਤਾਂ ਮੈਂ ਕਹਿੰਦਾ ਪਰਮਾਤਮਾ ਸੱਚੀ ਖੜ ਵੀ ਜਾਂਦਾ ਜਦੋਂ ਆਪਾਂ ਛੱਡੀ ਦਈਏ ਨਾ ਵੀ ਤੂੰ ਆਪੇ ਹੀ ਕਰ ਹਨਾ ਵੀ ਅਸੀਂ ਮਾਲਕ ਇੱਕ ਗੱਲ ਕੀ ਕਹਿੰਦਾ ਕਿਸੇ ਦਿਲ ਨਾਲ ਤੂੰ ਹੀ ਕਰੋ ਤੇ ਬਾਣੀ 'ਚ ਵੀ ਮੈਂ ਦੇਖਦਾ ਗੀਤਾ ਕੁਰਾਨ ਹਨਾ ਜੋ ਵੀ ਆ ਬਾਈਬਲ ਉਹਨਾਂ ਸਾਰੀਆਂ ਚੀਜ਼ਾਂ 'ਚ ਵੀ ਦਿਲ ਨਾਲ ਤੂੰ ਹੀ ਕਰੋ ਰੱਬ ਦਿਲ ਨਾਲ ਤਾਂ ਕੋਸ਼ਿਸ਼ ਇਹੀ ਰਹਿੰਦੀ ਆ ਵੀ ਦਿਲ ਨਾਲ ਤੂੰ ਹੀ ਕਰੋ ਕਿਸੇ ਦਾ ਤੇ ਬਾਕੀ ਸਾਰਾ ਕੁਝ ਠੀਕ ਹੈ ਸੋ ਵੀਰੇ ਪਹਿਲਾਂ ਦੋ ਬੋਲ ਜਿਹੜੇ ਤੁਹਾਨੂੰ ਜ਼ਰੂਰ ਸੁਣਾਓ ਫਿਰ ਆਪਾਂ ਅੱਗੇ ਜ਼ਰੂਰ ਜ਼ਰੂਰ ਵੀਰੇ ਜ਼ਰੂਰ ਆਪਣਾ ਜੋ ਮਾਲਕ ਦੀ ਦੱਸ ਕਿਸ ਗੱਲ ਦੀਆਂ ਖੁਸ਼ੀਆਂ ਤੇ ਕਾਹਦਾ ਰੋਣਾ ਏ ਦੱਸ ਕਿਸ ਗੱਲ ਦੀਆਂ ਖੁਸ਼ੀਆਂ ਤੇ ਕਾਹਦਾ ਰੋਣਾ ਏ ਜੋ ਮਾਲਕ ਦੀ ਮਰਜ਼ੀ ਉਹੀ ਤਾਂ ਹੋਣਾ ਏ ਜੋ ਮਾਲਕ ਦੀ ਮਰਜ਼ੀ ਉਹੀ ਤਾਂ ਹੋਣਾ ਏ ਕਿਆ ਬਾਤ ਹੈ ਸੱਚੀ ਬਾ ਕਮਾਲ ਦੀ ਆਵਾਜ਼ ਆ ਜਿੱਦਾਂ ਮੈਂ ਕਹਿੰਦੀ ਨਾ ਕਿ 6 ਤਰੀਕ ਨੂੰ ਵੀਡੀਓ ਰਿਲੀਜ਼ ਹੋਣਾ ਤੁਸੀਂ ਵੀਡੀਓ ਵੇਖੋਗੇ ਤਾਂ ਤੁਹਾਨੂੰ ਵੀਡੀਓ 'ਚ ਵੀ ਤੁਹਾਨੂੰ ਲੱਗੂਗਾ ਕਿ ਯਾਰ ਕਮਾਲ ਦਾ ਇੱਕ ਮੈਸੇਜ ਵੀ ਆ ਔਰ ਕੋਸ਼ਿਸ਼ ਕੀਤੀ ਗਈ ਕਿ ਚੰਗਾ ਕਰਨ ਦੀ ਚੰਗਾ ਹੀ ਆ ਸੋ ਵੀਰੇ ਜਦੋਂ ਇਹ ਗੀਤ ਲਿਖਿਆ ਹੈ ਨਾ ਜਦੋਂ ਇਹ ਗੀਤ ਦਾ ਵੀਡੀਓ ਤੁਸੀਂ ਫਿਲਮਾਇਆ ਤਾਂ ਕੀ ਆਲੇ ਦੁਆਲੇ ਕੀ ਚੱਲਦਾ ਸੀਗਾ ਕਿਉਂਕਿ ਮੈਨੂੰ ਝਲਕੇ ਵੀਡੀਓ ਦਾ ਐਂ ਲੱਗਦੀ ਕਿ ਵੀ ਬਹੁਤ ਹਕੀਕਤ ਦੇ ਕਿਸੇ ਨਾ ਕਿਸੇ ਹਕੀਕਤ ਦੇ ਨਾਲ ਇਹ ਅਸਲ 'ਚ ਵੀਰੇ ਸੱਚੀ ਜੇ ਹੁਣ ਇਸ ਗਾਣੇ ਬਾਰੇ ਕਹਿੰਦਾ ਇਹ ਤਾਂ ਉਹੀ ਹੈ ਜੋ ਮਤਲਬ ਸੱਚੀ ਆ ਵੀ ਹਰ ਬੰਦੇ ਦੀ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਹਰ ਬੰਦੇ ਦੀ ਜ਼ਿੰਦਗੀ ਜੰਗ ਹੀ ਆ ਕਿਸੇ ਦੀ ਕਿਸੇ ਟਾਈਪ ਦੀ ਕਿਸੇ ਦੀ ਕਿਸੇ ਟਾਈਪ ਦੀ ਇਹ ਇਹ ਇੱਕ ਵੀਡੀਓ ਹੈ ਜਿਹੜੀ ਵੀਡੀਓ ਉਸ ਫੀਲ ਦੀ ਜਾਂ ਆਲੇ ਦੁਆਲੇ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਦੇਖੀਆਂ ਵੀ ਜਿੱਥੇ ਬੇਵਸੀ ਹੋ ਜਾਂਦੀ ਬੰਦੇ ਦੀ ਬੰਦਾ ਕੁਛ ਵੀ ਨਹੀਂ ਕਰ ਸਕਦਾ ਤੁਸੀਂ ਬਸ ਸਿਰਫ ਬੈਠੋ ਅੱਛਾ ਬੰਦੇ ਨੂੰ ਕਹਿੰਦੇ ਵੀ ਰੱਬ ਦਾ ਨਾਂ ਲਓ ਪਰਮਾਤਮਾ ਦਾ ਨਾਂ ਲਓ ਉਹਦਾ ਕੋਈ ਨਹੀਂ ਲੈਂਦਾ ਜਦੋਂ ਇਹਨਾਂ ਤੋਂ ਵਾਲੀ ਥਾਂ ਤੇ ਚਲਾ ਜਾਂਦਾ ਨਾ ਬੰਦਾ ਉੱਥੇ ਲੈਂਦਾ ਵੀ ਆ ਫਿਰ ਉੱਥੇ ਲੈਂਦਾ ਹਾਂ ਉੱਥੇ ਲੈਂਦਾ ਵੀ ਆ ਹਨਾ ਤੇ ਉਹ ਮਤਲਬ ਜਦੋਂ ਬੰਦਾ ਇੱਕ ਤੱਕ ਕੇ ਸਾਰਾ ਕੁਝ ਛੱਡਦਾ ਲਾਸਟ ਮਾਲਕ ਤੇ ਵੀ ਜੋ ਮਾਲਕ ਦੀ ਮਰਜ਼ੀ ਲਾਸਟ ਤਾਂ ਮਤਲਬ ਕਿੱਡੀ ਵੀ ਮਾੜੀ ਗੱਲ ਹੋ ਜਾਏ ਇੱਕ ਦਿਨ ਉਹਦਾ ਉਹਦੇ ਬਾਰੇ ਦੁਖੀ ਦੁੱਖ ਫੀਲ ਕਰਕੇ ਉਹਦਾ ਅਫਸੋਸ ਕਰਕੇ ਦੂਜੇ ਜਾਂ ਤੀਜੇ ਦਿਨ ਨੂੰ ਬੰਦਾ ਮੈਂ ਇਹੀ ਕਹਿੰਦਾ ਸੁਣਿਆ ਵੀ ਯਾਰ ਜੋ ਮਾਲਕ ਦੀ ਮਰਜ਼ੀ ਹੋਈ ਆਉਣਾ ਹੁੰਦਾ ਚਲੋ ਜੋ ਹੋ ਗਿਆ ਠੀਕ ਹੈ ਹੌਸਲਾ ਦੇਣ ਵਾਲੇ ਵੀ ਅਸੀਂ ਆਪ ਵੀ ਬੰਦੇ ਹਾਂ ਵੀ ਚੱਲ ਯਾਰ ਜੋ ਮਾਲਕ ਦੀ ਮਰਜ਼ੀ
ਤਾਂ ਇਹ ਥੋੜ੍ਹਾ ਹੀ ਦਿਮਾਗ 'ਚ ਆ ਗਿਆ ਵੀ ਐਂਡ ਦੀ ਚੀਜ਼ ਤਾਂ ਉਹੀ ਹੋਣੀ ਜੋ ਮਾਲਕ ਦੀ ਉਹ ਆਪਣਾ ਬਾਪ ਆ ਉਹਨੇ ਜੋ ਕਰਨਾ ਆਪਣੇ ਬੱਚਿਆਂ ਵਾਸਤੇ ਸਹੀ ਕਰਨਾ ਸੱਚਾ ਕਰਨਾ ਆਪਣੇ ਕੁਛ ਚੀਜ਼ਾਂ ਨਹੀਂ ਸਮਝ ਆਉਂਦੀਆਂ ਅਤੇ ਚਲੋ ਅੱਜ ਨਹੀਂ ਹੋਣੀਆਂ ਕੱਲ੍ਹ ਨੂੰ ਆ ਜਾਣਗੀਆਂ ਅਤੇ ਫਿਰ ਤਾਂ ਇਹ ਇਸ ਤਰੀਕੇ ਨਾਲ ਕੁਛ ਦੁਨੀਆਦਾਰੀ ਦੇ ਮਾੜੇ ਮੋਟੀਆਂ ਦੁੱਖ ਤਕਲੀਫਾਂ ਦੇਖ ਕੇ ਕੁਛ ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚੋਂ ਆਹ ਚੀਜ਼ ਨਿਕਲਦੀ ਵੀ ਜੋ ਮਾਲਕ ਦੀ ਮਰਜ਼ੀ ਹੋਣਾ ਵੀ ਹੈ ਤਾਂ ਇਹ ਚੀਜ਼ 'ਤੇ ਲਿਖਿਆ ਜਾਵੇ ਇੱਕ ਸੋਹਣੀ ਚੀਜ਼ ਬਣੂਗੀ ਅਤੇ ਉੱਦਾਂ ਹੀ ਮਾਲਕ ਨੇ ਰਹਿਮ ਕਰਿਆ ਰਹਿਮ ਕਰਿਆ ਕਿਰਪਾ ਕਰੀ ਅਤੇ ਵਧੀਆ ਚੀਜ਼ ਬਣ ਕੇ ਨਿਕਲ ਕੇ ਆ ਗਈ ਹੈ ਨਾ ਅਤੇ ਆਪਦੇ ਮਨ ਨੂੰ ਵੀ ਸਕੂਨ ਆਇਆ ਜੀ ਚੀਜ਼ ਗਾ ਕੇ ਅਤੇ ਚਲੋ ਸੁਣਨ ਵਾਲਿਆਂ ਨੂੰ ਵੀ ਸਕੂਨ ਮਿਲੇ ਦੁਆ ਇਹੀ ਕਰਦੇ ਅਤੇ ਕਬੂਲ ਕਰਨ ਪਿਆਰ ਦੇਣ ਕਿਆ ਬਾਤ ਹੈ ਵੀਰ ਸੋ ਵੀਰੇ ਕਿਵੇਂ ਦਾ ਲੱਗਦਾ ਕਿ ਅੱਜ ਇਸ ਮੁਕਾਮ 'ਤੇ ਤੁਸੀਂ ਪਹੁੰਚੇ ਹੋ ਹੈ ਨਾ ਕਿਹੜੀਆਂ ਚੀਜ਼ਾਂ ਯਾਦ ਆਉਂਦੀਆਂ ਨੇ ਕਿਵੇਂ ਦੀ ਫੀਲਿੰਗ ਹੈਗੀ ਕਿਹੜੇ ਉਹ ਚੰਗੇ ਮਾੜੇ ਦੌਰ ਆ ਜਿਹੜੇ ਤੁਸੀਂ ਯਾਦ ਕਰਦੇ ਹੋ ਅੱਜ ਇੱਥੇ ਦੇ ਕੇ ਬਾਈ ਸਾਰਾ ਦਿਨ ਉਹੀ ਚੱਲੀ ਜਾਂਦੇ ਆ ਜਦੋਂ ਹੁਣ ਵੀ ਤੁਸੀਂ ਲਾ ਲਓ ਆਪਾਂ ਗੱਡੀ ਗੁੱਡੀ ਚ ਬਹਿ ਕੇ ਚਲੇ ਜਾਣਾ ਕਿਤੇ ਚੁੱਪ ਕਰੇ ਭਾਵੇਂ ਗਾਣੇ ਲਾ ਲਈ ਜਾਂ ਕੁਛ ਵੀ ਕਰ ਲਏ ਉਹੀ ਕੁਛ ਚੱਲੀ ਜਾਂਦਾ ਜਾਂ ਆਹ ਅਗਲਾ ਵੀ ਸ਼ੁਕਰ ਅਫਸੋਸ ਨਹੀਂ ਸ਼ੁਕਰ ਮਾਲਕ ਦਾ ਵੀ ਆਹ ਕੁਛ ਦੇਖ ਕੇ ਮੈਨੂੰ ਇੱਥੇ ਤੱਕ ਲਿਆਂਦਾ ਵੀ ਚੱਲ ਅੱਜ ਆਪਾਂ ਕਿਸੇ ਸ਼ਾਇਦ ਮੁਕਾਮ 'ਤੇ ਪਹੁੰਚ ਜਾਂਗੇ ਹੈ ਨਾ ਵੀ ਅਤੇ ਆਸ਼ੀਰਵਾਦ ਪਰਮਾਤਮਾ ਨੇ ਬਹੁਤ ਅੱਛੀ ਕਰਤੀ ਅਤੇ ਬਸ ਸ਼ੁਕਰ ਕਰੀਦਾ ਮਾਲਕ ਦਾ ਅਤੇ ਬੜਾ ਅੱਛਾ ਮਹਿਸੂਸ ਹੁੰਦਾ ਬਹੁਤ ਵਧੀਆ ਇੱਕ ਨਾ ਬੰਦੇ ਨੂੰ ਇਹ ਹੁੰਦਾ ਨਹੀਂ ਯਾਰ ਸਟਾਰ ਦੁਨੀਆ 'ਚ ਬਣ ਗਏ ਪਰ ਘਰ ਦੇ ਇਹਨੇ ਕਹਿ ਸਟਾਰ ਬਣ ਜਾਈਏ ਮਾਤਾ ਪਿਤਾ ਇਹਨੇ ਕਹਿ ਸਟਾਰ ਬਣ ਜਾਈਏ ਉਹ ਸਕੂਨ ਮਿਲ ਗਿਆ ਕਿਤੇ ਨਾ ਕਿਤੇ ਹੁਣ ਵੀ ਠੀਕ ਹੈ ਉਹ ਸਕੂਨ ਦੀ ਮੈਂ ਤੁਹਾਨੂੰ ਜਿਵੇਂ ਹੁੰਦਾ ਵੀ ਮਾਂ ਬਾਪ ਦਾ ਕੀ ਦੱਸਾਂ ਉਹਨਾਂ ਦੇ ਤਾਂ ਵਿਚਾਰਿਆਂ ਦੇ ਜੰਮ ਦੀ ਸਟਾਰ ਹੁੰਦੇ ਆ ਹਾਂ ਨਹੀਂ ਕਿਤੇ ਨਾ ਕਿਤੇ ਮਤਲਬ ਚਾਅ ਜਿਹੜਾ ਉਹਨਾਂ ਦੀਆਂ ਅੱਖਾਂ 'ਚ ਵੇਖਦੇ ਡੈਡੀ ਹੁਣ ਕਹਿੰਦਾ ਮੱਥਾ ਟੇਕਣ ਜਾਂਦੇ ਹੁੰਦੇ ਡੈਡੀ ਰੋਜ਼ ਕੁਦਰਤੀ ਮੈਂ ਘਰ ਸੀ ਅਤੇ ਅੱਜ ਸਵੇਰੇ ਇੰਟਰਵਿਊ ਆਉਣ ਤੋਂ ਪਹਿਲਾਂ ਕੱਲ੍ਹ ਰਾਤ ਘਰੇ ਚਲਿਆ ਗਿਆ ਸੀ ਕਾਫੀ ਦਿਨਾਂ ਤੋਂ ਬਾਹਰ ਹੀ ਸੀਗੇ ਪ੍ਰੋਜੈਕਟ ਦੇ ਨਾਲ ਰਿਲੇਟਡ ਕੰਮ ਕਰਦੇ ਅਤੇ ਕੱਲ੍ਹ ਰਾਤ ਮੈਂ ਘਰੇ ਗਿਆ ਜਦੋਂ ਜਾ ਕੇ ਸੌਂ ਕੇ ਸਵੇਰੇ ਡੈਡੀ ਮੱਥਾ ਟੇਕਣ ਜਾਂਦੇ ਹੁੰਦੇ ਰੋਜ਼ ਨਗਰ ਬਾਬਾ ਸਾਹਿਬ ਦਾਸ ਜੀ ਦੀਆਂ ਸਮਾਧਾਂ 'ਤੇ ਬਿਲਕੁਲ ਅਤੇ ਡੈਡੀ ਗਿਆ ਅੱਜ ਲੇਟ ਹੋ ਗਏ ਅਤੇ ਮੈਂ ਜਦੋਂ ਮੈਂ ਨਿਕਲਣਾ ਸੀ ਇੱਧਰ ਨੂੰ ਛੇਤੀ 9 ਵਜੇ ਦਾ ਟਾਈਮ ਦੇ ਬੈਠਾ ਸੀ ਮੈਨੂੰ ਭਰਾ ਵੀ ਆ ਮੈਂ ਕਿਹਾ ਵੀ ਤੁਸੀਂ ਲੇਟ ਹੋ ਗਏ ਜਦੋਂ ਆਇਆ ਨਾ ਮੈਂ ਡੈਡੀ ਦੇ ਆਇਤੀ ਜਾਊਂਗਾ ਉਹ ਕਹਿੰਦਾ ਯਾਰ ਮੈਨੂੰ ਤਾਂ ਰੋਕ ਲਿਆ ਸਾਰਿਆਂ ਨੇ ਮੈਨੂੰ ਤਾਂ ਤੇਰੀ ਫੇਸਬੁੱਕ ਤਾਂ ਤੇਰਾ ਪੋਸਟਰ ਰਿਲੀਜ਼ ਹੋ ਗਿਆ ਅੱਛਾ ਤੇਰੇ ਗਾਣੇ ਦਾ ਕਹਿੰਦਾ ਕਹਿੰਦਾ ਮੈਨੂੰ ਰੋਕ ਰੋਕ ਉੱਥੇ ਜਿਹੜੇ ਹੁਣ ਜਿਨ੍ਹਾਂ ਨਾਲ ਵਹਿਦੇ ਉੱਠਦੇ ਆ ਉਹ ਰੋਕ ਕੇ ਦਿਖਾਉਂਦੇ ਆ ਤੇ ਡੈਡੀ ਵੀ ਐਕਸਾਈਟਡ ਆ ਬੜਾ ਮਤਲਬ ਇਹ ਚਾਹ ਵੀ ਸਭ ਤੋਂ ਵੱਧ ਹੁੰਦਾ ਸਭ ਤੋਂ ਵੱਧ ਗੁਰੂ ਹੋਇਆ ਡੈਡੀ ਬਹੁਤ ਜ਼ਿਆਦਾ ਖੁਸ਼ ਆ ਮਾਤਾ ਚਲੋ ਆਪਣੇ ਰਹੇ ਨਹੀਂ ਹੁਣ ਚਲੋ ਮਾਫੀ ਚਾਹੁੰਦੇ ਵੀਰੇ ਕੋਈ ਨਹੀਂ ਗੱਲ ਨਹੀਂ ਉਹ ਤਾਂ ਸੱਚ ਆ ਆਪਾਂ ਵੀ ਚਲੇ ਜਾਣਾ ਕਦੇ ਐਂ ਆ ਵੀ ਦੁੱਖ ਤਾਂ ਇੱਥੇ ਫਿਰਦਿਆਂ ਦੇ ਹੁੰਦੇ ਆ ਜਦੋਂ ਬੰਦਾ ਉੱਥੇ ਚਲੇ ਗਿਆ ਉਹਨਾਂ ਦੀ ਤਕਲੀਫ ਖਤਮ ਹੈ ਨਾ ਉਹਨਾਂ ਦੀ ਤਕਲੀਫ ਖਤਮ ਹੋ ਤਾਂ ਸਕੂਨ 'ਚ ਚਲੇ ਗਏ ਆਪਾਂ ਥੋੜੇ ਦੁਖੀ ਹੋਈ ਜਾਂਦੇ ਬਾਅਦ 'ਚ ਵਿਆਹ ਹੋ ਗਿਆ ਪਰ ਉਹ ਤਾਂ ਆਪਦੀ ਸਹੀ ਥਾਂ 'ਤੇ ਚਲੇ ਗਏ ਸੱਚ ਗੱਲ ਸੱਚੀ ਗੱਲ ਹੈ ਸੱਚੀ ਬਹੁਤ ਰੂਹਦਾਰੀ ਦੀਆਂ ਗੱਲਾਂ ਕੀਤੀਆਂ ਤੁਹਾਡੇ ਨਾਲ ਅੱਜ ਪਹਿਲੀ ਵਾਰੀ ਹੈ ਨਾ ਕਹਿੰਦੇ ਨਹੀਂ ਹੁੰਦੇ ਕਿ ਜਦੋਂ ਆਪਣੇ ਕੋਈ ਬੰਦਾ ਸ਼ਹਿਰ ਦਾ ਕੋਈ ਮਿਲਦਾ ਪਿੰਡ ਦਾ ਮਿਲਦਾ ਆਪਸਦਾਰੀ ਹੋ ਜਾਂਦੀ ਹੈ ਆਪਸਦਾਰੀ ਕਿਤੇ ਨਾ ਕਿਤੇ ਅਟੈਚਮੈਂਟ ਜੀ ਹੁੰਦੀ ਆ ਜੋ ਤੁਹਾਡੇ ਨਾਲ ਬਹਿ ਕੇ ਮੈਨੂੰ ਸੱਚੀ ਦਿਲ ਤੋਂ ਫੀਲਿੰਗ ਆਈ ਹੈ ਸੋ ਅੱਗੇ ਮੈਂ ਗੱਲ ਕਰਾਂ ਤਾਂ ਕਿਹੜੇ ਤੁਹਾਡੇ ਅੱਗੇ ਪ੍ਰੋਜੈਕਟ ਆ ਜਿਹੜੇ ਫਿਲਮਾਂ ਨੂੰ ਲੈ ਕੇ ਅੱਗੇ ਵੀ ਜੀ ਆਪਣਾ ਫਿਲਹਾਲ ਜਿੱਦਾਂ ਆਪਾਂ ਲਿਆ ਆ ਵੀ ਹੁਣ ਕਾਫੀ ਟਾਈਮ ਬਾਅਦ ਆਏਗਾ ਨਵੀਆਂ ਚੀਜ਼ਾਂ ਕਈ ਹੋ ਗਈਆਂ ਨਵੀਂ ਜਨਰੇਸ਼ਨ ਆ ਰਹੀ ਹੈ ਕੰਮ ਕਰ ਰਹੀ ਬਹੁਤ ਸੋਹਣਾ ਕਰ ਰਹੀ ਹੈ ਹਰ ਬੰਦਾ ਹਰੇਕ ਫੀਲਡ ਦੇ ਵਿੱਚ ਤਿਆਰੀ ਕਰਕੇ ਆ ਰਿਹਾ ਤਿਆਰ ਹੋ ਕੇ ਆ ਰਿਹਾ ਪਹਿਲਾਂ ਵਾਲਾ ਕੰਮ ਹੈ ਨਹੀਂ ਬਿਲਕੁਲ ਬਿਲਕੁਲ ਹੁਣ ਪਹਿਲਾਂ ਪਰਖਿਆ ਵੀ 5 ਸੌਂਗ ਦਾ ਟਾਰਗੇਟ ਰੱਖਿਆ ਜਿਹੜੇ ਆਪਣੇ ਭਰਾ ਆ ਸਾਰੇ ਉਹ ਕਹਿੰਦੇ ਵੀ 5 ਗਾਣੇ ਕਰਨੇ ਆ ਪਹਿਲਾਂ ਕੰਪਨੀ ਵਾਲੀ ਮਤਲਬ ਜਾਂ ਆਪਦਾ ਆਪਣਾ ਹੈ ਵੀ 5 ਗਾਣੇ ਕਰਕੇ ਨਾਲੇ ਤਾਂ ਆਪਾਂ ਵੀਡੀਓ ਕਰਾਂਗੇ ਜਾਂ ਕੁਛ ਹੋਰ ਕਰਾਂਗੇ ਆਪਣੀ ਪ੍ਰੈਕਟਿਸ ਹੋ ਜੂਗੀ ਪ੍ਰੈਕਟੀਕਲੀ ਹੈ ਨਾ ਅਤੇ ਫਿਲਮ ਬਾਰੇ ਕੁਛ ਆਪਣੀ ਤਿਆਰੀ ਹੋ ਜੂਗੀ ਅਤੇ ਕੁਛ ਚੀਜ਼ਾਂ ਬਰੀਕ ਮਾੜੀਆਂ ਮੋਟੀਆਂ ਹੁੰਦੀਆਂ ਨੇ ਪਤਾ ਲੱਗ ਜਾਂਦੀਆਂ ਨੇ ਅਤੇ ਉਹ ਤੋਂ ਬਾਅਦ 5 ਸੌਂਗ ਤੋਂ ਬਾਅਦ ਆਪਾਂ ਅਗਲਾ ਪੰਜਾਬੀ ਫਿਲਮ ਜਾਂ ਵੈਬ ਸੀਰੀਜ਼ ਦਾ ਪਲਾਨ ਜੰਗੀ ਪੱਧਰ ਤੇ ਚੱਲ ਰਿਹਾ ਤੇ ਮਾਲਕ ਜਿਵੇਂ ਤੁਹਾਨੂੰ ਕਿਹਾ ਵੀ ਬਹੁਤ ਛੇਤੀ ਬੰਬੇ ਚੱਲੇ ਆ ਵਾਪਸ ਮਤਲਬ ਹੁਣ ਵੀ ਅੱਧੀ ਇੱਕ ਪੈਰ ਉੱਧਰ ਇੱਕ ਪੈਰ ਇੱਧਰ ਵਾਲੀ ਗੱਲ ਹੀ ਹੋ ਜਾਂਦੀ ਆ ਬਹੁਤ ਛੇਤੀ ਆਪਾਂ ਟਿਕਾਣਾ ਆਪਦਾ ਉੱਥੇ ਪੱਕਾ ਬਣਾਉਂਦੇ ਹਾਂ ਸਹੀ ਹੈ ਜੀ ਤੇ ਉਹ ਤੋਂ ਬਾਅਦ ਫਿਰ ਉੱਥੋਂ ਆਪਾਂ ਛੇਤੀ ਫਿਲਮਾਂ ਵਾਲਾ ਵੀ ਕੰਮ ਮਾਲਕ ਦਾ ਰਹਿਮ ਰਿਹਾ ਭਰਾਵਾਂ ਦੀ ਦੁਆ ਮਾਰੀਆਂ ਸਭ ਦਾ ਪਿਆਰ ਰਿਹਾ ਤਾਂ ਆਪਾਂ ਬਹੁਤ ਅੱਛਾ ਪਰਫਾਰਮ ਕਰਾਂਗੇ ਬਾਕੀ ਜੋ ਮਾਲਕ ਦੀ ਜੋ ਬਾਕੀ ਜੋ ਮਾਲਕ ਦੀ ਮਰਜ਼ੀ ਹੈ ਠੀਕ ਹੈ ਜੀ ਤੇ ਹਾਂ ਇੱਕ ਮੈਂ ਜਿਹੜੇ ਗੀਤ ਦਾ ਜ਼ਿਕਰ ਕੀਤਾ ਸੀ ਜਾਂ ਉਹ ਜਾਂ ਤੁਹਾਡੇ ਕੋਈ ਵੀ ਜੋ ਸੈਡ ਸੌਂਗ ਤੁਹਾਡੇ ਦਿਲ ਦੇ ਨਜ਼ਦੀਕ ਹੋਵੇ ਜਿਹਨੂੰ ਤੁਸੀਂ ਜਦੋਂ ਇਕੱਲਾ ਰਵੀ ਬਾਈ ਬਹਿੰਦਾ ਵੀ ਨਹੀਂ ਯਾਰ ਅੱਜ ਆਹ ਚੀਜ਼ ਗਾਈਏ ਕੋਈ ਇਦਾਂ ਦਾ ਮੇਰਾ ਆਪਣਾ ਹੀ ਜਾਂ ਕਿਸੇ ਜੋ ਤੁਹਾਡੇ ਮਨ ਦਾ ਤੁਸੀਂ ਆਪਣਾ ਕਈ ਵਾਰੀ ਤਾਂ ਕੋਈ ਰੂਹਾਨੀਅਤ ਦੀ ਗੱਲ ਕਰਾਂ ਤਾਂ ਕਈ ਚੀਜ਼ਾਂ ਆ ਬਾਬਾ ਜੀ ਪਸੰਦ ਤਾਂ ਬਹੁਤ ਨੇ ਬਹੁਤ ਮਤਲਬ ਜੇ ਸੋਚਣ ਲੱਗ ਜਾਂਦਾ ਚਲੋ ਇਹ ਇਹਦੇ ਵਿੱਚੋਂ ਐਂ ਕਹਿ ਲਓ ਵੀ ਜੇ ਹੁਣ ਇਸ ਟਾਈਮ ਇਸ ਸਿਚੁਏਸ਼ਨ 'ਤੇ ਮੈਂ ਗਾਉਣਾ ਸਰਦੂਲ ਸਿਕੰਦਰ ਸਾਹਿਬ ਦਾ ਗਾ ਦਿੰਦਾ ਕਿਆ ਬਾਤ ਹੈ ਇਹਨਾਂ ਦਾ ਗਾਉਣਾ ਵੱਡੀ ਮੈਨੂੰ ਔਖਾ ਵੀ ਲੱਗ ਰਿਹਾ ਵੀ ਨਹੀਂ ਨਹੀਂ ਬਾਈ ਚਲੋ ਆਪਾਂ ਜਿਵੇਂ ਕਹਿੰਦੇ ਉਹਨਾਂ ਨੂੰ ਸੁਣਦੇ ਹਾਂ ਉਹਨਾਂ ਨੂੰ ਕਾਪੀ ਕਰਦੇ ਹਾਂ ਕੋਈ ਗੱਲ ਉਹਨਾਂ ਦਾ ਮੈਨੂੰ ਵਧੀਆ ਲੱਗਦਾ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਹਾਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਹਾਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ
ਆਲਣਾ ਬਣਾ ਕੇ। ਸੋ ਬਹੁਤ ਬਾਈ ਚੰਗਾ ਲੱਗਿਆ ਤੁਹਾਡੇ ਨਾਲ ਮੁਲਾਕਾਤ ਕਰਕੇ, ਔਰ ਅਸੀਂ ਇਹੀ ਅਰਦਾਸਾਂ ਦੁਆਵਾਂ ਕਰਦੇ ਹਾਂ ਕਿ ਤੁਹਾਡੇ ਹਰ ਪ੍ਰੋਜੈਕਟ ਤੁਹਾਡਾ ਸੁਪਰ ਡੂਪਰ ਹਿੱਟ ਹੋਵੇ। ਸੋ ਅਸੀਂ ਇਕੱਲਾ ਸੰਗਰੂਰ 'ਚ ਨਹੀਂ ਕਹਾਂਗੇ, ਪੂਰੇ ਪੰਜਾਬ 'ਚ, ਪੂਰੇ ਦੁਨੀਆ 'ਚ ਤੁਹਾਡਾ ਨਾਂ ਇੱਦਾਂ ਹੀ ਵੱਜਦਾ ਰਹੇ। ਤੁਸੀਂ ਜੋ ਮੈਂ ਤੁਹਾਡਾ ਨੇਚਰ ਵੇਖਿਆ, ਜੋ ਤੁਸੀਂ ਸੱਚੀ ਗੱਲ ਹੈ ਕਿ ਤੁਸੀਂ ਸੱਚ ਦੇ ਬਹੁਤ ਨਜ਼ਦੀਕ ਹੋ, ਔਰ ਬਹੁਤ ਤੁਸੀਂ ਚੰਗੀ ਆ, ਅਤੇ ਆਪਣਾ ਜਿੱਦਾਂ ਜਨਮਦਿਨ ਦੀ ਤੁਸੀਂ ਫੋਟੋ ਪਾਈ ਸੀ, ਤਾਂ ਚੰਗੇ ਪੁਰਾਲੇ ਤੁਸੀਂ ਕਰਦੇ ਰਹੋ। ਥੈਂਕ ਯੂ ਵੀਰੇ, ਮਿਹਰਬਾਨੀ, ਬਹੁਤ ਕੋਸ਼ਿਸ਼ ਰਹੂਗੀ। ਬਾਕੀ ਤੁਹਾਡੇ ਵਰਗੇ ਭਰਾ ਹੈਗੇ, ਕਿਤੇ ਗਲਤ ਮਾੜਾ ਮੋਟਾ ਹੁੰਦੇ ਆ ਤਾਂ ਸਾਨੂੰ ਸੇਧ ਤੋਂ ਦੱਸੋ ਵੀ ਆਪਾਂ ਸਿੱਖਦੇ ਸਾਰੀ ਉਮਰ, ਆਪਾਂ ਵੀ ਸਿੱਖਦੇ ਰਹਿਣਾ ਤਾਂ ਰਲ ਮਿਲ ਕੇ ਹੀ ਆ। ਅਤੇ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਮਿਹਰਬਾਨੀ। ਬਿਲਕੁਲ ਜੀ, ਕੱਲ੍ਹ 6 ਤਰੀਕ ਨੂੰ ਗੀਤ ਰਿਲੀਜ਼ ਹੋ ਰਿਹਾ, ਵੀਡੀਓ ਰਿਲੀਜ਼ ਹੋ ਰਿਹਾ, ਜੋ ਮਾਲਕ ਦੀ ਮਰਜ਼ੀ। ਸੋ ਬਾ ਕਮਾਲ ਵੀਡੀਓ ਆ, ਬਾ ਕਮਾਲ ਗੀਤ ਆ, ਬਹੁਤ ਖੂਬਸੂਰਤ ਜੀ ਆਵਾਜ਼ ਆ, ਬਹੁਤ ਖੂਬਸੂਰਤ ਜੀ ਕਲਮ ਆ, ਬਹੁਤ ਚੰਗੇ ਤਰੀਕੇ ਨਾਲ ਲਿਖਿਆ ਗਿਆ ਕਿ ਆਪਾਂ ਜ਼ਰੂਰ, ਆਪਾਂ ਜਦੋਂ ਗੀਤ ਨੂੰ ਸੁਣਾਂਗੇ, ਵੀਡੀਓ ਵੇਖਾਂਗੇ, ਤਾਂ ਜ਼ਰੂਰ ਅਸੀਂ ਆਪਣੇ ਆਪ ਉਹ ਚੀਜ਼ ਨੂੰ ਸ਼ੇਅਰ ਕਰ ਦੇਣਾ, ਕਿਉਂਕਿ ਅਸੀਂ ਬਹੁਤ ਹਕੀਕਤ ਦੇ ਨਜ਼ਦੀਕ ਆ ਉਹ ਚੀਜ਼, ਔਰ ਸਾਨੂੰ ਸਿੱਖਣ ਨੂੰ ਵੀ ਜਿੱਦਾਂ ਕਹਿੰਦੀ ਚੀਜ਼ ਮਿਲੂ ਅਤੇ ਰੂਹਾਨੀਅਤ ਵੀ ਹੈਗੀ ਆ। ਸੋ ਹੱਸਦੇ ਵੱਸਦੇ ਰਹੋ, ਫਿਰ ਦੁਬਾਰਾ ਕਿਸੇ ਮੁਲਾਕਾਤ ਦੇ ਨਾਲ ਹੋਰ ਤੁਹਾਡੇ ਰੂ ਰੂ ਹੋਵਾਂਗੇ। ਵੇਖਦੇ ਰਹੋ ਚੈਨਲ ਪੰਜਾਬੀ ਟੇਸ਼ਨ।